हेलो। हेलो भाई, विक्रम बोल रहे हैं? हाँ जी, कौन बोल रहे हो? भाई जे पछाने ता मना। आवाज़ तो पहचान चाह रही है यार, पर चेहरा नहीं। चलो हिंट देना भाई, तेरे कॉलेज का दोस्त बोलना। कॉलेज छड़े नूं टाइम बहुत हो गया यार, पर मैनू लगता है तू सनी बोल रहा है। वो दाद देनी पऊ भाई, मैं एवें नहीं तेरा फैंसी कॉलेज टाइम च। समय दे नाल तेरे स्पेशल फीचर फिक्के नहीं पए, अज भी उही तेजी आ। ओ बड़े टाइम बाद याद किया यार, की करदा अजकल? ओ मैं फेर दसदा भाई, तू पहला ये दस इस टाइम कित्थे आ ते की कर रहा। ओही खेतीबाड़ी, मोटर तियां। ओके ओके ओके, भाई यार रूह खुश हो गई तेनू जफ्फी पा के। खुशी तो मैनू भी बहुत हुई है यार तुम्हें देख के। यार मेरिया फीलिंग मिक्स जिया ने। ओ तेनू की हो गया सेठ जी? यार धंधे का टाइम है, ये मैनू काम तो चक लिया है। जे पिछों पापा नू पता लग गया ना मेरे डांग बहो फिरू। ओ यार किधरे नहीं, तेरा प्यो गोली मारदा तेरे, सारी उम्र दुकान च ही कढ़ी आ। ओ माड़ा मोटा घूम के दुनिया देख लेंगा तो रब नू मूंह दिखाउण जोगा तो हो जाएगा। भाई तेरी बनाई कुदरत भी देखी है मैं आ दुकान तो अलावा। ओ गल तो ठीक है, पर तूनू लैके कित्थे चलिया? ओ भाई यार शिमले चले आ, कल्ला ये नहीं तुम ही नाल चले आ। मैं कहूं यार काम बहुत पैने बाकी यार। ओ यार भाई काम तो चली जाने, काम कितने मुके आ, यारा नाल घूमण दा सवाब भी कदे कदे ही मिलदा। ओए ओ तो ठीक है, पर शिमले जाने लई कोई तैयारी भी चाहिए कि ना? ओ भाई एदे वांगू दो कपड़े चक ला, पैसे चक्कण दी लोड़ नहीं, ये ट्रिप मेरे नहीं, ओह फ्री आ। ओह कड़ी खुशी च? ओ भाई कॉलेज टाइम कीते एहसाना दी छोटी जी भेड़ समझ ला। यारी च एहसान नहीं हुंदे, फर्ज हुंदे ने। भाई तेरी इसे गल दा मैं फैन आ, पर आप हूँ टाइम ना खराब करिए, तू चल कपड़े चकते आप चलते हैं। ओ ना यार कम बहुत पैने बाकी। ओ भाई अज शनिवार आ छुट्टी, कल नू ऐतवार आ छुट्टी, कल शाम तक आप आ जाना यार। ओ खेतीबाड़ी करने वाले लिए केड़ा सैटरडे संडे यार? ओ चल पो यार वीरे, ऐ तां मेरा भी दिल नहीं लगना। ओए ओए नहीं यार। ओ भाई यार कम तो हो ही जाने, चल तू। ओ चल भी पो हुण, चलो कानू धक्का करने वाली आदत तुहाडी भी नहीं गई। हां बड़ी यार वाली गल लै मेरे रोकला, बस आही है घर अपना। ओ पता भाई मैं ना घर भुलिया ना मां दे हत्थां दा खाना, हुण तू बस टाइम ना लाई। ओ चलदिआं चलदिआं चाह चू पी के चलांगे। चल यार। ओ चलता रहिआं गुरु, क्यों धक्के मारदा? आ लै मेरा वीर। ओ हां वी आशू, घबराहट घटी कुछ? की गल आशू, सेहत ठीक है तेरी? ओ यार कानू भाई एवें डरी जांदा कि शिमले चलें राज कोई मुसीबत आ गई की करांगे। हुण ठीक आ, विक्रम भाई आ गया, हुण नहीं डर आपां नूं किसे गल तों। ओ यार तू मूँह ते बेइज्जती करी जांदा, मेरे हुंदे कहदा डर सी तैनूं? कॉलेज टाइम गल होर सी, जदों मुसीबत आउण ते मेरी फट जांदी सी, पर भाई हुण तां मैं बंदे नूं गर्दन तों फड़ के साह रोक दिंदा। ओ रहिण दे जाणदिआं तैनूं। गल तां बाई नूं ओह वी नहीं भुल्ली होणी जदों बाई तेरे करके थाने फड़िया गया सीगा ते तू छुड़ाण वी नहीं गया सी। ओ भाई यार कानू पुरानियां गल्लां याद करा के शर्मिंदा करी जाना, मैं तां आप मानदा कि कॉलेज टाइम में डरपोकल सी, मतलब भी सी ते कंजूस भी सी थोड़ा, पर भाई हुण ओह गल नहीं रही। वैसे भाई कंजूस सनी ज्यादा सीगा या बबलू? बबलू ओ थोनू कॉलेज वाली गल याद है?
ਜਿਹੜੀ 3 ਸਾਲ ਇੱਕ ਕੁੜੀ ਦੇ ਪਿੱਛੇ ਭੱਜਣ ਬਾਅਦ ਕੁੜੀ ਨੇ ਹਾਂ ਕੀਤੀ ਅਤੇ ਆਪਣੇ ਬਰਥਡੇ 'ਤੇ ਗਿਫਟ ਮੰਗ ਲਿਆ ਅਤੇ ਮੁੜ ਕੇ ਬਾਊ ਜੀ ਅੱਗੇ ਕੱਢ ਕੇ ਆਪਦੀਆਂ ਖਾਲੀ ਜੇਬਾਂ ਕਹਿੰਦੇ ਭੈਣ ਮੇਰੇ ਕੋਲ ਤਾਂ ਪੈਸੇ ਹੈ ਨਹੀਂ। ਉਹ ਵੀ ਤੇਜ਼ ਅੱਗਿਓ ਫੜਿਆ ਗੁੱਟੋ ਦਾ ਮਨਤਾ ਧਾਗਾ ਕਹਿੰਦੀ ਕੋਈ ਨਹੀਂ ਵੀਰੇ ਜੇ ਤੈਨੂੰ ਲੋੜ ਹੋਈ ਨਾ ਆਪਦੇ ਜੀਜੇ ਤੋਂ ਲੈ ਜਾ ਕਰੀ। ਤੂੰ ਮੇਰੀਆਂ ਟਿੱਚਰਾਂ ਕਰਨ ਨੂੰ ਹਟਿਆ ਨਹੀਂ? ਨਹੀਂ ਆਸ਼ੂ, ਫਰਕ ਤਾਂ ਲੱਗਦਾ ਮੁੰਡੇ 'ਚ ਜਿਹੜਾ ਐਡਾ ਦਿਲ ਕੱਢੀ ਫਿਰਦਾ ਕਿ ਆਪਾਂ ਨੂੰ ਫ੍ਰੀ ਦਾ ਟੂਰ ਲਵਾ ਰਿਹਾ। ਟੂਰ ਮੈਂ ਇਸ ਲਈ ਤਾਂ ਪਲੈਨ ਕੀਤਾ ਤਾਂ ਕਿ ਇੱਕ ਤਾਂ ਜਿਹੜਾ ਆਹ ਕੰਜੂਸ ਵਾਲਾ ਟੈਗ ਆ ਇਹ ਲੈ ਜੂਗਾ, ਦੂਜੇ ਨੰਬਰ 'ਤੇ ਜਿਹੜੇ ਯਾਰ ਮੇਰੇ ਨਾਲ ਔਖੇ ਟਾਈਮ ਖੜ੍ਹੇ ਆ ਬਾਈ ਉਹਨਾਂ ਦੀ ਸੇਵਾ ਪਾਣੀ ਕਰਨਾ ਬਣਦਾ ਹੀ ਆ। ਉਹ ਨਹੀਂ ਯਾਰ, ਤੂੰ ਐਂ ਕਿਉਂ ਸੋਚਦਾ? ਸੱਚ ਮੰਨੀ, ਮੇਰੇ ਤੋਂ ਕਿਸੇ ਨਾਲ ਹੁੰਦਾ ਧੱਕਾ ਜਾਂ ਜੁਰਮ ਬਰਦਾਸ਼ਤ ਨਹੀਂ ਹੁੰਦਾ, ਮੇਰਾ ਖੂਨ ਖੌਲ ਜਾਂਦਾ। ਹੁਣ ਜਿਹੋ ਜਿਹਾ ਕੁਦਰਤ ਨੇ ਮੈਨੂੰ ਬਣਾਤਾ ਮੈਂ ਉਵੇਂ ਰੈਕਟ ਕਰ ਦਿੰਦਾ, ਜਿਹੋ ਜਿਹਾ ਤੈਨੂੰ ਬਣਾਇਆ ਤੂੰ ਉਵੇਂ ਰੈਕਟ ਕਰ ਦੇਣਾ। ਉਹ ਸ਼ੁਕਰ ਆ ਭਰਾਵਾ, ਰੱਬ ਨੇ ਤੈਨੂੰ ਇਹੋ ਜਿਹਾ ਬਣਾਇਆ, ਨਹੀਂ ਕਾਲਜ ਸਾਡਾ ਸਾਰਾ ਛਿੱਤਰ ਖਾ ਖਾ ਕੇ ਲੰਘਣਾ ਸੀ। ਬਾਈ ਗੱਲ ਸਹੀ ਆ, ਕਾਲਜ ਟਾਈਮ ਜਿੰਨਾ ਚਿਰ ਤੇਰੇ ਨਾਲ ਰਹੇ ਆ ਨਾ ਬਾਈ ਸਵਾਦ ਨਾ ਕੱਢਿਆ। ਓਏ ਆਪਣਾ ਤਾਂ ਸਲੋਗਨ ਹੈ, ਉਹ ਯਾਦ ਆ ਕਿ ਭੁੱਲ ਗਏ? ਯਾਦ ਹੈ ਵੀਰੇ, ਯਾਦ ਹੈ ਯਾਦ ਹੈ। ਜ਼ੁਲਮ ਕਦੇ ਸਹਿਣਾ ਨਹੀਂ, ਜ਼ੁਲਮ ਕਦੇ ਕਰਨਾ ਨਹੀਂ, ਚੰਗੇ ਕੰਮ ਕਰਦੇ ਕਦੇ ਵੀ ਬੰਦੇ ਮਾੜੇ ਤੋਂ ਡਰਨਾ ਨਹੀਂ। ਚਲੋ ਗੁੱਡ ਮਾਰਨਿੰਗ ਸਰ। ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਰੂਮ ਹੈ ਅਵੇਲੇਬਲ ਸਰ? ਕਰ ਦਿਓ ਬੁੱਕ ਫਿਰ। ਜੀ ਸਰ, ਠੀਕ ਹੈ। ਰਾਹੁਲ ਹੈਲੋ, ਜਾਓ ਸਰ ਕੋ ਰੂਮ ਦਿਖਾਓ। ਓਕੇ ਥੈਂਕ ਯੂ। ਬਾਹਰ ਨਿਕਲ ਕੇ ਤਾਂ ਯਾਰ ਕਮਰੇ 'ਚ ਵੜਨ ਨੂੰ ਜੀ ਨਹੀਂ ਕਰਦਾ। ਅਗਰ ਆਪਕੋ ਕਿਸੇ ਚੀਜ਼ ਕੀ ਜ਼ਰੂਰਤ ਹੋ ਤੋ 9 ਨੰਬਰ ਡਾਇਲ ਕਰ ਦੀਜੀਏ। ਫੋਨ ਹੈ? ਹਾਂ ਵੋ ਰਹਾ। ਓਕੇ ਠੀਕ ਹੈ, ਸ਼ੁਕਰੀਆ ਸਰ। ਥੈਂਕ ਯੂ, ਸ਼ੁਕਰੀਆ। ਇਹਦੀ ਮਸਤੀ ਕੰਟਰੋਲ ਤੋਂ ਬਾਹਰ ਹੁੰਦੀ ਜਾ ਰਹੀ ਹੈ। ਲਓ ਵੀ ਮਿੱਤਰੋ, ਫਰੈਸ਼ ਹੋ ਜਾਓ, ਫਿਰ ਆਪਾਂ ਚੱਲਦੇ ਹਾਂ ਮਾਲ ਰੋਡ 'ਤੇ। ਚਲੋ ਹੋਵੋ ਤਿਆਰ ਫਿਰ। ਚਿਰਾਂ ਪਿੱਛੋਂ ਮਿਲੇ ਸਾਰੇ ਯਾਦ ਕਿੱਥੇ ਭੁੱਲਦੀ, ਯਾਦ ਆਈ ਰੂਮ ਵਿੱਚ ਬੋਤਲ ਸੀ ਖੁੱਲਦੀ। ਚਿਰਾਂ ਪਿੱਛੋਂ ਮਿਲੇ ਸਾਰੇ ਯਾਦ ਕਿੱਥੇ ਭੁੱਲਦੀ, ਯਾਦ ਆਈ ਰੂਮ ਵਿੱਚ ਬੋਤਲ ਸੀ ਖੁੱਲਦੀ। ਡਿੱਗਦੀ ਸੀ ਝੱਟ ਹੀ ਗਲਾਸਾਂ ਵਿੱਚ ਨੀ, ਪੜੇ ਜਿੱਥੇ ਇਕੱਠੇ ਸੀ ਕਲਾਸਾਂ ਵਿੱਚ ਨੀ। ਯਾਦ ਕਾਲਜ ਦੀ ਅੱਖਾਂ ਮੂਰੇ ਨੱਚਦੀ ਰਹੀ, ਖਿੱਚੀ ਸ਼ਿਮਲੇ ਨੂੰ ਗੱਡੀ, ਹੋਣੀ ਪਾਰਟੀ ਐ ਵੱਡੀ ਸਾਡੀ, ਤੂਤ ਦੇ ਮੋਛੇ ਦੀ ਯਾਰੀ ਕੱਚ ਦੀ ਨਹੀਂ। ਖਿੱਚੀ ਸ਼ਿਮਲੇ ਨੂੰ ਗੱਡੀ, ਹੋਣੀ ਪਾਰਟੀ ਐ ਵੱਡੀ ਸਾਡੀ, ਤੂਤ ਦੇ ਮੋਛੇ ਦੀ ਯਾਰੀ ਕੱਚ ਦੀ ਨਹੀਂ। ਲੱਗੀ ਮੱਠੀ ਮੱਠੀ ਧੁੱਪ ਚਾਹ ਦੇ ਨਾਲ ਨਾਗਣੀ, ਆਸ਼ੂ ਵੀ ਬਣਿਆ ਫਿਰਦਾ ਜੱਟਾਂ ਦੇ ਵਾਂਗਣੀ। ਵਿਕਰਮ ਵੀ ਚੱਕਿਆ ਖੇਤ ਚੋਂ ਫੋਨ ਤੇ ਸੂਜੀ ਲੈ ਕੇ, ਸਨੀ ਅੱਜ ਫਿਰਦਾ ਛੇੜਦਾ ਯਾਰੀ ਦੇ ਰਾਗਣੀ। ਜੇ ਸੰਗ ਹੁੰਦਾ ਸੂਦ ਅੱਜ ਗੱਲ ਬਣ ਜਾਣੀ ਸੀ, ਇੱਕ ਅੱਧੀ ਨਵੀਂ ਤਾਜੀ ਉਹਨੇ ਵੀ ਸੁਣਾਣੀ ਨਾਨੂੰ ਵਾਲੀ ਆ ਇਹ ਗੱਲ ਬੜੀ ਦੱਸਦੀ ਰਹੀ। ਖਿੱਚੀ
ਸ਼ਿਮਲੇ ਨੂੰ ਗੱਡੀ ਹੋਣੀ ਪਾਰਟੀ ਆ ਵੱਡੀ ਸਾਡੀ ਤੂੰ ਤਦੇ ਮੋਛੇ ਦੀ ਯਾਰੀ ਕੱਚ ਦੀ ਨਹੀਂ ਖਿੱਚੀ ਸ਼ਿਮਲੇ ਨੂੰ ਗੱਡੀ ਹੋਣੀ ਪਾਰਟੀ ਆ ਵੱਡੀ ਸਾਡੀ ਤੂੰ ਤਦੇ ਮੋਛੇ ਦੀ ਯਾਰੀ ਕੱਚ ਦੀ ਨਹੀਂ ਹਸੀਨ ਸੀਗੀ ਕਾਲਜ ਦੀ ਅਲੜੇ ਬੜੇ ਲੜੇ ਕੱਠੇ ਕੱਠੇ ਘੁੰਮਦੇ ਰਹੇ ਸਿੱਟ ਦੇ ਚਪੇੜਾਂ ਕਦੇ ਵੈਰੀਆਂ ਦੀ ਗੱਲ ਤੇ ਕਦੇ ਸਹੇਲੀਆਂ ਦੇ ਹੱਥ ਚੁੰਮਦੇ ਰਹੇ ਸੋਹਣੇ ਰੰਗ ਰੂਪ ਉਹਦੇ ਨਖਰੇ ਨਵਾਬੀ ਦੀ ਪੈਗ ਲਾ ਕੇ ਯਾਦ ਕਾਤੋਂ ਆਉਂਦੀ ਤੁਹਾਡੀ ਭਾਬੀ ਯਾਦ ਅੱਗ ਵਾਂਗੂ ਸੀਨੇ ਵਿੱਚ ਮੱਚਦੀ ਰਹੀ ਖਿੱਚੀ ਸ਼ਿਮਲੇ ਨੂੰ ਗੱਡੀ ਹੋਣੀ ਪਾਰਟੀ ਐ ਵੱਡੀ ਸਾਡੀ ਤੂਤ ਦੇ ਮੋਛੇ ਦੀ ਯਾਰੀ ਕੱਚ ਦੀ ਨਹੀਂ ਖਿੱਚੀ ਸ਼ਿਮਲੇ ਨੂੰ ਗੱਡੀ ਹੋਣੀ ਪਾਰਟੀ ਐ ਵੱਡੀ ਸਾਡੀ ਤੂਤ ਦੇ ਮੋਛੇ ਦੀ ਯਾਰੀ ਕੱਚ ਦੀ ਨਹੀਂ ਲਓ ਵੀ ਮਿੱਤਰੋ ਸ਼ਾਮ ਹੋ ਚੁੱਕੀ ਆ ਹੁਣ ਕੋਈ ਵੀ ਮੇਰਾ ਵੀਰ ਇਹ ਕਹਿ ਕੇ ਮੇਰਾ ਦਿਲ ਨਾ ਤੋੜਿਓ ਕਿ ਮੈਂ ਨਹੀਂ ਪੀਂਦਾ ਜੇ ਤੂੰ ਸਾਡੀ ਨਾਂਹ ਨੂੰ ਇੰਨਾ ਦਿਲ 'ਤੇ ਲਾਏਗਾ ਤਾਂ ਠੀਕ ਹੈ ਅਸੀਂ ਵੀ ਨਹੀਂ ਤੋੜਦੇ ਤੇਰਾ ਦਿਲ ਨਾਲੇ ਜਿਹੜੇ ਹਿਸਾਬ ਨਾਲ ਮੌਸਮ ਨੇ ਰੰਗ ਬੰਨਿਆ ਇੰਨੀ ਤਾਂ ਬਣਦੀ ਹੈ ਫਿਰ ਉਹ ਬਾਓ ਬਾਈ ਮੈਂ ਐਂ ਕਰਦਾ ਲੈ ਕੇ ਆਉਣਾ ਸਮਾਨ ਫਿਰ ਹਾਂ ਊਂ ਯਾਰ ਐਂ ਓਪਨਲੀ ਸ਼ਰਾਬ ਪੀਣਾ ਮੇਰੇ ਹਿਸਾਬ ਨਾਲ ਠੀਕ ਨਹੀਂ ਉਹ ਬਾਈ ਤੂੰ ਚਿੰਤਾ ਨਾ ਕਰ ਮੈਂ ਲੈ ਕੇ ਆਉਣਾ ਵੀਰ ਉਹ ਵੀ ਅਖਬਾਰ 'ਚ ਲਪੇਟ ਕੇ ਹਾਂ ਫਿਰ ਵੀ ਯਾਰ ਐਂ ਵਧੀਆ ਨਹੀਂ ਲੱਗਦਾ ਉਹ ਯਾਰ ਪਹਾੜਾਂ 'ਚ ਆ ਕੇ ਵੀ ਕਮਰੇ 'ਚ ਬਹਿ ਕੇ ਦਾਰੂ ਪੀਣੀ ਪਵੇ ਫਿਰ ਕੀ ਫਾਇਦਾ ਹੋਇਆ ਬਹੁਤ ਨਾ ਇਨਸਾਫੀ ਆ ਆਪਾਂ ਐਂ ਕਰਦੇ ਹਾਂ ਉਹ ਸਾਈਡ 'ਤੇ ਹੋ ਕੇ ਪੀ ਲਾਂਗੇ ਠੀਕ ਆ ਠੀਕ ਹੈ ਤੇਰੀ ਮਰਜ਼ੀ ਮੈਂ ਆਇਆ 2 ਮਿੰਟ 'ਚ ਜਾ ਜਾ ਲੈ ਆ ਕੋਈ ਆਹ ਦੇਖ ਆਸ਼ੂ ਕਿੰਨਾ ਸੋਹਣਾ ਬਣਾਇਆ ਦਿਨ ਚੜ੍ਹਿਆ ਪਿਆ ਸ਼ਿਮਲੇ ਤਾਂ ਬਾਈ ਜਿੰਨੀ ਵਾਰ ਵੀ ਆਏ ਹਾਂ ਹਰ ਵਾਰੀ ਖੂਬਸੂਰਤੀ ਵੱਧ ਹੀ ਹੋ ਜਾਂਦੀ ਇਹਦੀ ਤਾਂ ਗੱਲ ਤਾਂ ਤੇਰੀ ਬਿਲਕੁਲ ਸਹੀ ਹੈ ਤਾਂ ਹੀ ਇੰਨੇ ਟੂਰਿਸਟ ਆਉਂਦੇ ਨੇ ਉਰੇ ਓਏ ਆ ਗਿਆ ਆ ਗਿਆ ਆ ਗਿਆ ਭਾਈ ਠੰਡਾ ਬਤਾ ਲੈ ਕੇ ਆ ਗਿਆ ਆ ਗਿਆ ਸਨੀ ਹਾਂ ਹਾਂ ਆ ਗਿਆ ਬਾਈ ਆ ਲਓ ਬਣ ਗਿਆ ਕੰਮ ਆਪਣਾ ਥੋੜ੍ਹਾ ਸਾਈਡ 'ਤੇ ਹੋ ਲੈਣੇ ਫਿਰ ਚਲੋ ਆ ਜਾਓ ਉਹ ਹੁਣ ਸੁੰਨੀ ਜਗ੍ਹਾ ਲੱਭ ਲਈ ਬਾਈ ਛੇਤੀ ਕਿਤੇ ਹੋਰ ਹੀ ਨਾ ਲੰਬਾ ਲੈ ਜੀ ਉਹ ਨੇੜੇ ਹੀ ਆ ਕਿਉਂ ਕਾਹਲੀ ਕਰਦਾ ਆ ਬਸ ਸ਼ਿਮਲੇ ਘੁੰਮ ਰਿਹਾ ਰੋਡ 'ਤੇ ਹਾਂ ਇੱਥੇ ਕੋਈ ਹੈਗਾ ਹੋਟਲ ਸਨਸ਼ਾਈਨ ਏਜੰਸੀ ਕਰਕੇ ਬਸ ਓਏ ਆ ਜਾ ਆ ਜਾ ਹਾਂ ਹਾਂ ਬਸ ਇੱਥੇ ਹੀ ਆ ਕੋਈ ਜ਼ਰੂਰੀ ਫੋਨ ਹੋਣਾ ਚੱਲ ਕਰ ਲੈਣ ਦੇ ਪਤਾ ਨਹੀਂ ਬਾਈ ਕੀ ਦਾ ਆਇਆ ਠੀਕ ਆ ਠੀਕ ਆ ਹੋਰ ਸੁਣਾ ਆਸ਼ੂ ਕੀ ਕਰ ਰਹੇ ਅੱਜ ਕੱਲ ਸਾਈਡ ਤੇ ਸੀਗੇ ਬਾਈ ਸੇਠਾਂ ਦੇ ਜਵਾਕਾਂ ਕੋਲ ਤਾਂ 2 ਹੀ ਕੰਮ ਹੁੰਦੇ ਨੇ ਪਹਿਲੀ ਟਰਾਈ ਨੌਕਰੀ ਨਹੀਂ ਫਿਰ ਪੁਸ਼ਤੈਣੀ ਦੁਕਾਨਦਾਰੀ ਦਾ ਵੱਟਦੇ ਪਈ ਆ ਆ ਮੁੱਛਾ ਮੱਛਾ ਤਾਂ ਪੂਰੀਆਂ ਬੈਲੀਆਂ ਵਾਲੀਆਂ ਰੱਖੀਆਂ ਨੇ ਵਧੀਆ ਮੌਸਮ ਦਾ ਟ੍ਰੈਂਡ ਨਾਲੇ ਮਾੜਾ ਬੰਦਾ ਤਾਂ ਆਪਾਂ ਅੱਖ ਦੀ ਘੂਰ ਤੇ ਮੁੱਛ ਨੂੰ ਤਾਉ ਦੇ ਕੇ ਉਹੀ ਟਰਾਲੀ ਜਾ ਹੁਣ ਇਹਦਾ ਵੀ ਉਦਘਾਟਨ ਕਰ ਲੋ ਓਏ ਆ ਜਾ ਸਨੀ ਹੁਣ ਸਾਡੇ ਨਾਲ ਵੀ ਕਰ ਲੈ ਕੋਈ ਗੱਲ ਕਰਦਾ ਗੱਲ ਬਾਅਦ ਐਵੇਂ ਯਾਰ ਤੂੰ ਪਤਾ ਨਹੀਂ ਕਿਹੜੀ ਗੱਲਾਂ 'ਚ ਪਿਆ ਮੈਂ ਵੀ ਬਿਨਾਂ ਦੱਸੇ ਆ ਗਿਆ ਸੀ ਫਿਰ ਹੁਣ ਉਹ ਕਿਤੇ ਹੁਣ ਇਹ ਤਾਂ ਨਹੀਂ ਕਿਹਾ ਵੀ ਅਸੀਂ ਤੈਨੂੰ ਲੈ ਕੇ ਆਏ ਆ ਉਹ ਨਾ ਯਾਰ ਐਂ ਕੋ ਕਹਿਣਾ ਉਹ ਮਜ਼ਾਕ ਕਰਦਾ ਤੇਰੇ ਨਾਲ ਫੇਰ ਠੀਕ ਚਲੋ ਪੱਟੋ ਫੇਰ ਡੱਟ ਪਟਲਾ ਪਟਲਾ ਓਏ ਨਿਕਾਲੀ ਤੇ ਕਾਲੀ ਦਾ ਪਈ ਹੀ ਆ ਹੋ ਕੀ ਹੋਇਆ ਮੈਡਮ ਇੰਨੇ ਘਬਰਾਏ ਹੋਏ ਕਿਉਂ ਆ ਬਾਈ ਫੜਾ ਮੈਨੂੰ ਪਲੀਜ਼ ਤੁਹਾਨੂੰ ਰੱਬ ਦਾ ਵਾਸਤਾ ਮੈਨੂੰ ਬਚਾ ਲਓ ਕੌਣ ਹੋ ਤੁਸੀਂ ਕੀ ਤੋਂ ਖਤਰਾ ਤੁਹਾਨੂੰ ਪਲੀਜ਼ ਪਲੀਜ਼ ਪਹਿਲਾਂ ਮੈਨੂੰ ਕਿਤੇ ਲਕੋ ਲਓ ਨਹੀਂ ਤਾਂ ਉਹ ਮੈਨੂੰ ਮਾਰ ਦੇਣਗੇ ਐਂ ਕਿੱਥੇ ਲੈ ਜੀਏ ਤੈਨੂੰ ਕੌਣ ਹੈ ਤੂੰ 1 ਮਿੰਟ ਆਸ਼ੂ ਪਹਿਲਾਂ ਪੂਰੀ ਗੱਲ ਪੁੱਛ ਤਾਂ ਲੈ ਯਾਰ ਨਿੱਤ ਨਵੇਂ ਲੁੱਟਣ ਦੇ ਪਲਾਨ ਬਣਾਉਂਦੇ ਨੇ ਇਹਦੇ ਵੀ ਸਾਥੀ ਇੱਥੇ ਕਿਤੇ ਖੜੇ ਹੋਣੇ ਆ ਆਪਾਂ ਨੂੰ ਲੁੱਟਣ ਵਾਸਤੇ ਉਹ ਕਿਹੜੇ ਡਾਲਰ ਜੇਬ 'ਚ ਪਾਈ ਫਿਰਦਾ ਜਿਹੜੇ ਲੁੱਟੇ ਜਾਣਗੇ ਐਵੇਂ ਡਰੀ ਜਾਣਾ ਇੱਕ ਕੁੜੀ ਤੇਰੇ ਤੋਂ ਮਦਦ ਮੰਗ ਰਹੀ ਹੈ ਤੇ ਤੂੰ ਖੜਾ ਛੜਾਉਣ ਫਿਰਦਾ ਉਹ ਯਾਰ ਚੰਗੀ ਭਲੀ ਦਾ ਪੰਜਾਬੀ ਬੋਲਦੇ ਕਿਹੜੇ ਪਾਸੇ ਤੈਨੂੰ ਲੋਕਲ ਲਟੇਰੀ ਲੱਗਦੀ ਆ ਕਿੱਥੋਂ ਤੁਸੀਂ ਦੱਸੋ ਮੈਂ ਸੰਗਰੂਰ ਦੇ ਪਿੰਡ ਲੌਂਗੋਵਾਲ ਤੋਂ ਆ
ਲੌਂਗੋਵਾਲ ਤੋਂ ਉਹ ਬਾਈ ਯਾਰ ਇਹ ਤਾਂ ਗੁਆਂਢ ਪਿੰਡ ਦੀ ਆਪਣੇ ਮਤਲਬ ਮੇਰੇ ਪਿੰਡ ਤੇ ਇਹਦੇ ਪਿੰਡ ਦੇ ਵਿੱਚ ਦੋ ਪਿੰਡਾਂ ਦਾ ਫਰਕ ਆ ਫਿਰ ਤਾਂ ਇਹਦੀ ਗੱਲ ਸੁਣਨੀ ਪੈਣੀ ਯਾਰ ਬਾਈ ਸੁਣਨੀ ਪੈਣੀ ਆ ਯਾਰ ਤੁਸੀਂ ਐਂ ਕਰੋ ਸਾਡੇ ਨਾਲ ਹੋਟਲ ਚਲੋ ਦੇਖੋ ਮੈਡਮ ਮਦਦ ਲੈਣ ਲਈ ਕਿਸੇ ਤੇ ਭਰੋਸਾ ਤਾਂ ਕਰਨਾ ਪੈਣਾ ਬਾਕੀ ਤੁਹਾਡੀ ਮਰਜ਼ੀ ਆ ਸਨੀ ਚਲਾ ਦੇ ਇਹਨੂੰ ਚਲੋ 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 ਨਾਲ ਹੀ ਹੋਟਲ ਰਿਲੈਕਸ ਹੋ ਜਾਓ ਇੱਥੇ ਤੁਹਾਨੂੰ ਕੋਈ ਖਤਰਾ ਨਹੀਂ ਥੈਂਕ ਯੂ ਸੋ ਮੱਚ ਕੋਈ ਗੱਲ ਨਹੀਂ ਜੇ ਕੰਫਰਟੇਬਲ ਫੀਲ ਕਰਦੇ ਹੋ ਤਾਂ ਦੱਸੋਗੇ ਮਸਲਾ ਕੀ ਹੈ ਮੇਰਾ ਨਾਮ ਜਸਲੀਨ ਹੈ ਮੈਂ ਆਪਣੇ ਮਾਂ ਬਾਪ ਦੀ ਇਕਲੌਤੀ ਔਲਾਦ ਹਾਂ 6 ਮਹੀਨੇ ਪਹਿਲਾਂ ਤੱਕ ਮੈਂ ਆਪਣੇ ਮਾਂ ਬਾਪ ਨਾਲ ਬਹੁਤ ਖੁਸ਼ ਸੀ ਕਾਲਜ ਲਾਈਫ ਅਤੇ ਘਰ ਦੀਆਂ ਖੁਸ਼ੀਆਂ 'ਚ ਮੈਂ ਲਗਭਗ ਭੁੱਲ ਹੀ ਚੁੱਕੀ ਸੀ ਕਿ ਦੁੱਖ ਵੀ ਕੋਈ ਸ਼ੈ ਹੁੰਦੀ ਹੈ ਅਸੀਂ ਸਾਰਾ ਪਰਿਵਾਰ ਆਪਣੀ ਦੁਨੀਆਂ 'ਚ ਮਸਤ ਬਹੁਤ ਵਧੀਆ ਹੱਸਦੇ ਖੇਡਦੇ ਜ਼ਿੰਦਗੀ ਜੀ ਰਹੇ ਸੀ ਪਰ ਇੱਕ ਦਿਨ ਉਹ ਕਹਿਰ ਟੁੱਟ ਹੀ ਪਿਆ ਜਿਸ ਦੀ ਲੋਕ ਭਵਿੱਖਬਾਣੀ ਮੈਨੂੰ ਕਾਫੀ ਸਮੇਂ ਤੋਂ ਕਰ ਰਹੇ ਸੀ ਮੇਰੇ ਚਾਚੇ ਭੀਮ ਸਿੰਘ ਨੇ ਸਾਡੀ ਜਾਇਦਾਦ ਦੇ ਲਾਲਚ 'ਚ ਮੇਰੇ ਮਾਂ ਬਾਪ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਅਤੇ ਮੈਨੂੰ ਇੰਨਾ ਜ਼ਿਆਦਾ ਡਰਾ ਦਿੱਤਾ ਕਿ ਮੇਰੇ ਮੂੰਹ 'ਚੋਂ ਆਵਾਜ਼ ਤੱਕ ਨਾ ਨਿਕਲੀ ਅਤੇ ਮੈਂ ਸੁੰਨ ਹੋ ਕੇ ਰਹਿ ਗਈ ਉਸ ਤੋਂ ਬਾਅਦ ਉਸਨੇ ਮੈਨੂੰ ਵੀ ਆਪਣੇ ਕੋਲ ਕੈਦ ਕਰ ਲਿਆ ਤਾਂ ਕਿ ਕੋਈ ਵੀ ਮੇਰੀ ਆਵਾਜ਼ ਫਰਿਆਦ ਨਾ ਸੁਣ ਸਕੇ ਅਤੇ ਹੁਣ ਜਦੋਂ ਮੇਰੇ ਮੰਮੀ ਪਾਪਾ ਦੀ ਮੌਤ ਦਾ ਮਾਮਲਾ ਠੰਡਾ ਪੈਣਾ ਸ਼ੁਰੂ ਹੋ ਗਿਆ ਤਾਂ ਉਹ ਆਪਣੇ ਰਾਹ ਦਾ ਆਖਰੀ ਰੋੜਾ ਯਾਨੀ ਕਿ ਮੈਨੂੰ ਵੀ ਟਿਕਾਣੇ ਲਾਉਣਾ ਚਾਹੁੰਦੇ ਨੇ ਅਤੇ ਕੋਈ ਪਲੈਨ ਬਣਾ ਕੇ ਮੈਨੂੰ ਘਰੋਂ ਲੈ ਕੇ ਨਿਕਲਿਆ ਘਰੇ ਮੇਰੀ ਮੌਤ ਹੋਣ 'ਤੇ ਪਿੰਡ ਦੇ ਲੋਕਾਂ ਨੂੰ ਹੋਣ ਵਾਲੇ ਸ਼ੱਕ ਤੋਂ ਬਚਣ ਲਈ ਇਹ ਮੈਨੂੰ ਇੱਥੇ ਹਿਮਾਚਲ ਦੇ ਪਹਾੜਾਂ 'ਚ ਲਿਆਏ ਨੇ ਤਾਂ ਕਿ ਮੇਰੀ ਮੌਤ ਨੂੰ ਕਿਸੇ ਹਾਦਸੇ ਦਾ ਰੂਪ ਦੇ ਸਕਣ ਪਰ ਆਪਣੀ ਮੌਤ ਤੋਂ ਬਚਣ ਲਈ ਮੈਂ ਮੌਕੇ ਦੀ ਤਲਾਸ਼ ਕਰ ਰਹੀ ਸੀ ਅਤੇ ਇੱਥੇ ਪਹੁੰਚ ਕੇ ਜਦੋਂ ਹੀ ਮੈਨੂੰ ਉਹ ਮੌਕਾ ਮਿਲਿਆ ਤਾਂ ਮੈਂ ਉਹਨਾਂ ਦੀ ਚੰਗਲ 'ਚੋਂ ਭੱਜ ਨਿਕਲੀ ਪਰ ਬਾਹਰ ਆ ਕੇ ਇੱਕਦਮ ਮੈਂ ਸੋਚਿਆ ਕਿ ਹੁਣ ਮੈਂ ਆ ਤਾਂ ਗਈ ਹਾਂ ਪਰ ਹੁਣ ਮੈਂ ਕਿੱਥੇ ਜਾਵਾਂ ਕੌਣ ਹੈ ਜੋ ਮੇਰੀ ਮਦਦ ਕਰੂ ਪਰ ਤੁਸੀਂ ਪੁਲਿਸ ਕੋਲ ਨਹੀਂ ਗਏ ਗਈ ਸੀ ਪਰ ਜਦੋਂ ਮੈਂ ਥਾਣੇ ਕੋਲ ਪਹੁੰਚੀ ਤਾਂ ਦੇਖਿਆ ਕਿ ਚਾਚਾ ਪਹਿਲਾਂ ਹੀ ਪੁਲਿਸ ਨਾਲ ਸੈਟਿੰਗ ਕਰ ਚੁੱਕਾ ਸੀ ਅਤੇ ਮੈਨੂੰ ਯਕੀਨ ਆ ਕਿ ਉਹਨੇ ਇੱਥੋਂ ਦੀ ਪੁਲਿਸ ਨੂੰ ਵੀ ਖਰੀਦ ਲਿਆ ਮੇਰਾ ਇਸ ਦੁਨੀਆਂ 'ਤੇ ਕੋਈ ਨਹੀਂ ਜੋ ਮੈਨੂੰ ਇਨਸਾਫ ਦਿਖਾ ਸਕੇ ਉਹ ਨਹੀਂ ਨਹੀਂ ਬੈਠੋ ਤੁਸੀਂ ਜਸਲੀਨ ਤੂੰ ਘਬਰਾ ਨਾ ਜਿਹਦਾ ਕੋਈ ਨਹੀਂ ਹੁੰਦਾ ਨਾ ਉਹਦਾ ਉੱਪਰ ਵਾਲਾ ਹੁੰਦਾ ਮੇਰਾ ਤਾਂ ਰੱਬ 'ਤੇ ਵੀ ਵਿਸ਼ਵਾਸ ਨਹੀਂ ਰਿਹਾ ਮੈਂ ਤਾਂ ਕਦੇ ਕਿਸੇ ਦਾ ਕੁਛ ਮਾੜਾ ਵੀ ਨਹੀਂ ਸੀ ਕੀਤਾ ਜੋ ਉੱਪਰ ਵਾਲਾ ਮੈਨੂੰ ਇਹ ਸਜ਼ਾ ਦੇ ਰਿਹਾ ਦੁੱਖ ਸੁੱਖ ਕਿਸਮਤ ਦੀਆਂ ਗੱਲਾਂ ਨੇ ਜਸਲੀਨ ਪਰ ਇਹ ਗੱਲ ਪੱਕੀ ਹੈ ਕਿ ਰਾਤ ਕਿੰਨੀ ਵੀ ਕਾਲੀ ਕਿਉਂ ਨਾ ਹੋਵੇ ਦਿਨ ਜ਼ਰੂਰ ਚੜ੍ਹਦਾ ਅਤੇ ਤੇਰੇ ਦੁੱਖਾਂ ਦੀ ਰਾਤ ਹੁਣ ਖਤਮ ਹੋ ਗਈ ਅਤੇ ਸੁੱਖਾਂ ਵਾਲਾ ਦਿਨ ਚੜ੍ਹਨਾ ਸ਼ੁਰੂ ਹੋ ਗਿਆ ਮਤਲਬ ਤੁਸੀਂ ਕਰੋਗੇ ਮੇਰੀ ਮਦਦ ਜਸਲੀਨ ਤੂੰ ਇੱਤੇਫਾਕਣ ਨਹੀਂ ਸਾਨੂੰ ਮਿਲੀ ਪਰਮਾਤਮਾ ਨੇ ਤੇਰੇ ਦੁੱਖ ਕੱਟਣ ਵਾਸਤੇ ਤੈਨੂੰ ਬਾਈ ਬਿਕਰਮ ਕੋਲ ਭੇਜਿਆ ਮਤਲਬ ਉਹ ਮਤਲਬ ਇਹ ਕਿ ਜਿਹੜਾ ਹੱਥ ਤੂੰ ਫੜਿਆ ਸੀ ਨਾ ਇਸ ਹੱਥ ਨੇ ਕਈ ਜਣਿਆਂ ਦੇ ਦੁੱਖ ਤੋੜੇ ਨੇ ਤੇ ਤੇਰੇ ਦੁੱਖ ਵੀ ਇਸੇ ਹੱਥੋਂ ਕੱਟਣੇ ਲਿਖਿਆ ਤੂੰ ਜ਼ਿਆਦਾ ਫਿਲਮੀ ਨਹੀਂ ਹੋ ਰਿਹਾ ਉਹ ਬਾਈ ਜਾਣਦੇ ਯਾਰ ਮੈਂ ਤੈਨੂੰ ਪੂਰੀ ਚੰਗੀ ਤਰ੍ਹਾਂ ਜਾਣਦਾ ਜਿੰਨਾ ਟਾਈਮ ਆਪਾਂ ਕਾਲਜ 'ਚ ਇਕੱਠੇ ਰਹੇ ਹਾਂ ਨਾ ਤੂੰ ਕਦੇ ਵੀ ਕਿਸੇ ਲੋੜਵੰਦ ਦੀ ਮਦਦ ਆਪਣਾ ਬਗਾਨਾ ਸਮਝ ਕੇ ਨਹੀਂ ਕੀਤੀ ਹੁਣ ਦਾ ਬਾਈ ਮੈਨੂੰ ਪਤਾ ਨਹੀਂ ਮਦਦ ਕਰਨ ਲਈ ਮੇਰਾ ਪੈਰਾਮੀਟਰ ਆਪਣਾ ਬਗਾਨਾ ਨਹੀਂ ਹਮੇਸ਼ਾ ਸੱਚ ਅਤੇ ਮਜ਼ਲੂਮ ਦਾ ਸਾਥ ਦੇਣਾ ਰਿਹਾ ਬਾਕੀ ਰਹੀ ਅੱਜ ਦੀ ਗੱਲ ਤਾਂ ਸਮਾਂ ਬਦਲਿਆ ਮੈਂ ਆਪਣੇ ਰੂਲ ਅਤੇ ਅਸੂਲ ਨਹੀਂ ਬਦਲੇ ਮੇਰਾ ਸਲੋਗਨ ਅੱਜ ਵੀ ਉਹੀ ਹੈ ਜ਼ੁਲਮ ਕਦੇ ਸਹਿਣਾ ਨਹੀਂ ਅਤੇ ਜ਼ੁਲਮ ਕਦੇ ਕਰਨਾ ਨਹੀਂ ਚੰਗੇ ਕੰਮ ਕਰਦੇ ਕਦੇ ਵੀ ਬੰਦੇ ਮਾੜੇ ਤੋਂ ਡਰਨਾ ਨਹੀਂ ਉਹ ਬਾਓ ਬਾਈ ਦਿਲ ਖੁਸ਼ ਕੀਤਾ ਜਸਲੀਨ ਹੁਣ ਤੂੰ ਬੇਫਿਕਰ ਹੋ ਜਾ ਤੂੰ ਨਹੀਂ ਕੁਛ ਕਹਿਣਾ ਆਸ਼ੂ ਹਾਂ ਕਹਿਣਾ ਬਿਲਕੁਲ ਕਹਿਣਾ ਬੋਲ ਬਾਈ ਕਹਿਣਾ ਤਾਂ ਕੀ ਆ ਮੇਰੀ ਤਾਂ ਮਿੰਨਤ ਵਾਲੀ ਗੱਲ ਆ ਮੈਂ ਤਾਂ ਤੁਹਾਡੀ ਕਾਲੀ ਗਾਊ ਆ ਬਸ ਕੋਈ ਪੰਗਾ ਲੈਣ ਤੋਂ ਪਹਿਲਾਂ ਨਾ ਮੇਰੇ ਬਾਰੇ ਜ਼ਰੂਰ ਸੋਚ ਲਿਓ ਬੈਠ ਜਸਲੀਨ ਦੀ ਮਦਦ ਕਰਨੀ ਹੈ ਇਹਦਾ ਫੈਸਲਾ ਤਾਂ ਹੋ ਗਿਆ ਹੁਣ ਤੁਸੀਂ ਇਹ ਦੱਸੋ ਕਿ ਇਹਦੀ ਮਦਦ ਕਰਨ ਲਈ ਕਿਸੇ ਦੇ ਦਿਮਾਗ 'ਚ ਕੋਈ ਪਲਾਨ ਹੈ ਕਿ ਨਹੀਂ ਦੇਖ ਬਾਈ ਅਸੀਂ ਆ ਤੇਰੇ ਡੱਬੇ
ਤੇ ਤੂੰ ਆ ਸਾਡਾ ਇੰਜਣ। ਹੁਣ ਪਲਾਨ ਵੀ ਤੈਅ ਬਣਾਉਣਾ ਤੇ ਐਕਸ਼ਨ ਵੀ ਤੈਅ ਲੈਣਾ। ਤੂੰ ਜਿਵੇਂ ਕਰੇਂਗਾ ਅਸੀਂ ਤੇਰੇ ਨਾਲ ਹਾਂ। ਮੈਨੂੰ ਲੱਗਦਾ ਜਸਲੀਨ ਦੇ ਚਾਚੇ ਨੂੰ ਇੱਕ ਵਾਰੀ ਸਮਝਾਉਣਾ ਚਾਹੀਦਾ। ਉਹ ਕੀ ਸਮਝਾਏਗਾ ਵੀਰੇ? ਇਹੀ ਕਿ ਉਹ ਜਸਲੀਨ ਨੂੰ ਇਕੱਲੀ ਨਾ ਸਮਝੇ। ਅਸੀਂ ਹੁਣ ਇਹਦੇ ਨਾਲ ਹਾਂ। ਜਸਲੀਨ ਨੂੰ ਨੁਕਸਾਨ ਪਹੁੰਚਾਉਣ ਵਾਲਾ ਕੋਈ ਵੀ ਖਿਆਲ ਆਪਣੇ ਦਿਮਾਗ 'ਚੋਂ ਕੱਢ ਦੇ। ਉਹ ਜਾਣਦੇ ਯਾਰ ਬਾਈ, ਤੈਨੂੰ ਲੱਗਦਾ ਉਹ ਲਾਲਚੀ ਇਨਸਾਨ ਤੇਰੀ ਗੱਲ ਮੰਨੂਗਾ? ਇੱਕ ਵਾਰੀ ਸਮਝਾਉਣਾ ਤਾਂ ਬਣਦਾ, ਫਿਰ ਜੋ ਕੁਛ ਹੋਊਗਾ ਮੈਂ ਉਹਦੇ ਲਈ ਵੀ ਤਿਆਰ ਹਾਂ। ਦੇਖ ਲਾ ਬਾਈ, ਮਰਜ਼ੀ ਹੈ ਤੇਰੀ, ਪਰ ਮੇਰਾ ਮਨ ਨਹੀਂ ਮੰਨਦਾ। ਆ ਲੈ ਜਸਲੀਨ, ਲਾ ਆਪਣੇ ਚਾਚੇ ਨੂੰ ਫੋਨ। ਹੈਲੋ, ਕੌਣ? ਭੀਮ ਸਿੰਘ ਬੋਲ ਰਿਹਾ। ਹਾਂਜੀ, ਮੈਂ ਭੀਮ ਸਿੰਘ ਬੋਲ ਰਿਹਾ। ਤੁਸੀਂ ਕੌਣ? ਮੈਂ ਜਸਲੀਨ ਬਾਰੇ ਗੱਲ ਕਰਨੀ ਹੈ। ਹੈ? ਜਸਲੀਨ ਬਾਰੇ? ਕਿੱਥੇ ਆਓ ਜਸਲੀਨ? ਉਹ ਠੀਕ ਤਾਂ ਹੈ? ਠੀਕ ਹੈ, ਤੇ ਹੁਣ ਉਹ ਮੇਰੇ ਕੋਲ। ਅੱਛਾ, ਸੱਚ ਕਹਿ ਰਹੇ ਹੋ? ਤੁਸੀਂ ਕਿੱਥੇ ਹੋ? ਤੁਸੀਂ ਮੈਨੂੰ ਹੁਣੇ ਦੱਸੋ, ਮੈਂ ਆਪਣੀ ਧੀ ਨੂੰ ਜਲਦੀ ਮਿਲਣਾ ਚਾਹੁੰਦਾ। ਭੀਮ ਸਿੰਘ, ਜ਼ਿਆਦਾ ਭੋਲਾ ਬਣਨ ਦੀ ਜ਼ਰੂਰਤ ਨਹੀਂ, ਜਸਲੀਨ ਮੈਨੂੰ ਸਾਰੀ ਸਟੋਰੀ ਦੱਸ ਚੁੱਕੀ ਹੈ। ਸਟੋਰੀ? ਕਿਹੜੀ ਸਟੋਰੀ? ਤੁਸੀਂ ਪਲੀਜ਼ ਗੱਲ ਤਾਂ ਕਰਾਓ ਮੇਰੀ ਜੱਸੀ ਨਾਲ। ਉਹਦੇ ਨਾਲ ਗੱਲ ਕਰਨ ਤੋਂ ਪਹਿਲਾਂ ਤੈਨੂੰ ਮੇਰੇ ਨਾਲ ਗੱਲ ਕਰਨੀ ਪੈਣੀ। ਹਾਂ, ਮੈਂ ਕਰਦਾ ਰਿਹਾ, ਤੁਸੀਂ ਦੱਸੋ ਕੀ ਚਾਹੁੰਦੇ ਹੋ? ਮੈਂ ਬਸ ਇਹੀ ਚਾਹੁੰਦਾ ਕਿ ਤੂੰ ਆਪਣੇ ਕੀਤੇ ਜ਼ੁਲਮ ਜਸਲੀਨ ਸਾਹਮਣੇ ਕਬੂਲ ਕਰੇ ਤੇ ਉਹਦੇ ਤੋਂ ਆਪਣਾ ਕਾਲਾ ਪਰਛਾਵਾਂ ਦੂਰ ਕਰ ਲਵੇ। ਕੀ ਬਕਵਾਸ ਕਰ ਰਿਹਾ ਹੈ? ਸਿੱਧੀ ਤਰ੍ਹਾਂ ਦੱਸ ਮੇਰੀ ਧੀ ਕਿੱਥੇ ਹੈ, ਨਹੀਂ ਤੇਰੇ ਨਾਲ ਬਹੁਤ ਮਾੜੀ ਹੋਊ। ਮੈਨੂੰ ਡਰਾਉਣ ਬਾਰੇ ਸੋਚਣਾ ਛੱਡ ਤੇ ਮੇਰੀ ਇਸ ਆਫਰ ਤੇ ਵਿਚਾਰ ਕਰ। ਤੂੰ ਸਿਰਫ ਆਪਣੀ ਭਤੀਜੀ ਸਾਹਮਣੇ ਆਪਣੇ ਜੁਰਮ ਕਬੂਲ ਕਰਨੇ ਨੇ, ਫਿਰ ਉਹ ਆਪਣੇ ਰਾਹ ਤੇ ਤੂੰ ਆਪਣੇ ਰਾਹ। ਉਹ ਜੇ ਤੇਰੀ ਕਹੀ ਗੱਲ ਨਾ ਮੰਨਾਂ ਫਿਰ? ਤੂੰ ਮੈਨੂੰ ਜਾਣਦਾ ਨਹੀਂ, ਇਸ ਲਈ ਐਂ ਬੋਲ ਰਿਹਾ। ਜੇ ਜਾਣਦਾ ਹੁੰਦਾ ਤਾਂ ਹੁਣ ਨੂੰ ਹਾਂ ਕਰਕੇ ਮੇਰੀ ਆਫਰ ਮੰਨ ਚੁੱਕਿਆ ਹੁੰਦਾ। ਚਲੋ ਦੱਸੋ ਕਦੋਂ ਤੇ ਕਿੱਥੇ ਮਿਲਣਾ, ਪਰ ਇੱਕ ਗੱਲ ਯਾਦ ਰੱਖਿਓ, ਜੱਸੀ ਨਾਲ ਹੋਣੀ ਚਾਹੀਦੀ ਹੈ। ਬਿਲਕੁਲ ਹੋਵੇਗੀ, ਉਹਦੇ ਸਾਹਮਣੇ ਹੀ ਤਾਂ ਤੈਂ ਆਪਣੇ ਜੁਰਮ ਕਬੂਲ ਕਰਨੇ ਨੇ। ਟਾਈਮ ਤੇ ਜਗ੍ਹਾ ਤੈਨੂੰ ਮੈਂ ਮੈਸੇਜ ਰਾਹੀਂ ਦੱਸੂੰਗਾ, ਪਰ ਧਿਆਨ ਰੱਖੀ ਇਕੱਲੇ ਆਉਣਾ, ਕੋਈ ਚਲਾਕੀ ਨਹੀਂ, ਸਮਝਿਆ? ਠੀਕ ਹੈ। ਬਾਈ ਕੀ ਪਲਾਨ ਬਣਾਇਆ ਫਿਰ? ਪੁਲਿਸ ਕਿਸੇ ਸਬੂਤ ਤੋਂ ਬਿਨਾਂ ਕੋਈ ਐਕਸ਼ਨ ਨਹੀਂ ਲੈਂਦੀ। ਮੈਂ ਚਾਹੁੰਦਾ ਭੀਮ ਸਿੰਘ ਇੱਕ ਵਾਰੀ ਆਪਣੇ ਮੂੰਹੋਂ ਆਪਣੇ ਜੁਰਮ ਕਬੂਲ ਕਰੇ ਅਤੇ ਮੈਂ ਉਹਨੂੰ ਆਪਣੇ ਫੋਨ 'ਚ ਰਿਕਾਰਡ ਕਰ ਲਾਂ। ਬਸ ਫਿਰ ਪੁਲਿਸ ਨੂੰ ਆਪਣਾ ਕੰਮ ਕਰਨਾ ਹੀ ਪੈਣਾ, ਭੀਮ ਸਿੰਘ ਪਿੰਜਰੇ 'ਚ ਅਤੇ ਜਸਲੀਨ ਆਜ਼ਾਦ। ਪਲਾਨ ਤਾਂ ਠੀਕ ਆ, ਗੱਲਾਂ ਤੋਂ ਨਾ ਭੀਮ ਸਿੰਘ ਬੰਦਾ ਬਹੁਤ ਖਤਰਨਾਕ ਲੱਗਦਾ। ਵੀਰੇ ਤੁਹਾਨੂੰ ਇਹ ਪੰਗਾ ਲੈਣ ਤੋਂ ਡਰ ਨਹੀਂ ਲੱਗਦਾ? ਜ਼ੁਲਮ ਕਦੇ ਸਹਿਣਾ ਨਹੀਂ ਅਤੇ ਜ਼ੁਲਮ ਕਦੇ ਕਰਨਾ ਨਹੀਂ। ਚੰਗੇ ਕੰਮ ਕਰਦੇ ਕਦੇ ਵੀ ਬੰਦੇ ਮਾੜੇ ਤੋਂ ਡਰਨਾ, ਯਾਦ ਰੱਖਿਆ ਕਰ। ਤੂੰ ਜਸਲੀਨ, ਤੂੰ ਦੱਸ, ਤੂੰ ਤਿਆਰ ਆ? ਜਦੋਂ ਤੁਸੀਂ ਅਣਜਾਣ ਲੋਕ ਮੇਰੇ ਲਈ ਇੰਨਾ ਕੁਛ ਕਰ ਸਕਦੇ ਹੋ ਤਾਂ ਮੈਂ ਕਿਉਂ ਡਰਾਂ? ਮੈਂ ਵੀ ਤਿਆਰ ਹਾਂ। ਓਕੇ ਆਸ਼ੂ, ਜਿਸ ਜਗ੍ਹਾ 'ਤੇ ਮੈਂ ਉਹਨੂੰ ਬੁਲਾਉਣਾ, ਤੂੰ ਉਹਦੇ ਬਾਹਰ ਲੁਕਿਆ ਰਹੀਂ ਬੈਕਅਪ ਲਈ। ਜੇ ਕੋਈ ਗੜਬੜ ਹੋਈ ਜਸਲੀਨ ਨੂੰ ਉੱਥੋਂ ਸੇਫ ਕੱਢਣ ਦੀ ਜ਼ਿੰਮੇਵਾਰੀ ਤੇਰੀ ਹੈ। ਠੀਕ ਹੈ ਵੀਰੇ, ਮੈਂ ਉਹਨੂੰ ਮੈਸੇਜ ਕਰਦਾ, ਸਵੇਰੇ 10 ਵਜੇ ਬੁਲਾਉਣਾ। ਚਲੋ ਠੀਕ ਹੈ ਫਿਰ, ਮੰਗਾਓ ਰੋਟੀ, ਖਾਈਏ ਅਤੇ ਸੌਈਏ, ਰਾਤ ਬਹੁਤ ਹੋ ਗਈ। ਹਾਂ, ਨਾਲੇ ਜਸਲੀਨ ਨੂੰ ਵੀ ਭੁੱਖ ਲੱਗੀ ਹੋਊ। ਗੁੱਡ ਮਾਰਨਿੰਗ। ਬੜੀ ਜਲਦੀ ਉੱਠੇ ਤੁਸੀਂ। ਮੇਰੀ ਨੀਂਦ ਤਾਂ ਮਾੜੇ ਟਾਈਮ ਨੇ ਉਡਾ ਰੱਖੀ ਹੈ। ਮੈਨੂੰ ਤਾਂ ਉਸੇ ਦਿਨ ਨੀਂਦ ਆਊ ਜਿਸ ਦਿਨ ਉਸ ਜ਼ਾਲਮ ਤੋਂ ਮੁਕਤੀ ਮਿਲੂ। ਉਮੀਦ ਰੱਖ, ਸ਼ਾਇਦ ਅੱਜ ਹੀ ਉਹ ਦਿਨ ਹੋਵੇ। ਇਸੇ ਉਮੀਦ 'ਚ ਤਾਂ ਦਿਨ ਕੱਟ ਰਹੀ ਹਾਂ। ਤੁਸੀਂ ਫਰੈਸ਼ ਹੋ ਲਓ, ਮੈਂ ਕੌਫੀ ਮੰਗਾਉਣਾ। ਸਨੀ, ਆਸ਼ੂ, ਉੱਠੋ, ਖੜੇ ਹੋਵੋ, ਦਿਨ ਚੜ ਗਿਆ। ਉਹ ਆ ਗਿਆ ਸੂਰਜ ਮਾਮਾ। ਆਸ਼ੂ, ਤੂੰ ਇੱਥੇ ਰੁਕੀ, ਜੇ ਹਾਲਾਤ ਆਊਟ ਆਫ ਕੰਟਰੋਲ ਹੋਏ ਤਾਂ ਜਸਲੀਨ ਨੂੰ ਇੱਥੋਂ ਸੇਫਲੀ ਕੱਢਣਾ ਤੇਰੀ ਜ਼ਿੰਮੇਵਾਰੀ ਹੈ। ਉਹ ਨਹੀਂ ਬਾਈ, ਇਹ ਡਿਊਟੀ ਮੇਰੀ ਲਾ ਤੂੰ, ਇਹਦੇ ਬਸ ਦੀ ਗੱਲ ਨਹੀਂ ਇਹ। ਚਲੋ ਚਾਚਾ ਕੱਲੇ ਹੀ ਹੈ, ਤੁਸੀਂ ਦੋਵੇਂ ਇੱਥੇ ਰੁਕੋ, ਮੈਂ ਸੰਭਾਲ ਲਵਾਂ ਆਪੇ।
पर एक गल का ध्यान रखियो, किसी भी हालत के जसलीन चाचे हाथ नहीं लगनी चाहिए। ठीक है भाई, तू बेफिक्र हो जा, असी रेडी हाँ। क्यों आशू? हाँ हाँ भाई, मैं भी रेडी हाँ, पर तू मसला इतने तक पहुँचने ही ना दे, फिर ज़्यादा ठीक रहू। हौसला रख, कुछ नहीं होता। चल जसलीन, मिलिए तेरे बैली चाचे ने। स्थिति है जिथे खड़ा उत्थे खड़ा रहे भीम सिंह, असि इतने तेरा कोई ड्रामा देखने नहीं आए। मैं भी कोई ड्रामा क्रिएट नहीं कर रहा, जस्सी मेरे हवाले कर, जो लेना लेके अपना रास्ता नाप। गल यह है कि थोड़े टाइम लिए जसलीन के रास्ते ही मेरे रास्ते ने, तो हूँ मैं यदी जिंदगी सही रास्ते से पा के ही अपना रास्ता देखो। साड़ी दौलत को चिंबड़िया पहले ही जोकों ने सानू बहुत दुखी किया है, तू हूँ किस मकसद लिए इतने है? किसी का हक मेरे लिए हराम है, तो मैं चाहना तू भी यही सोच अपना ले, कि जसलीन अपनी जिंदगी अपनी मर्जी जी सके। वो मेरी धी किमें खुश रहू मैनू पता है, तू कौन हूं सलाह देने वाला? जे हुणे तेरे वल नहीं मेरे वल खड़ी है, तो हुण मैं कोई खास ही हूँ जेड़ा मैं तेनू सलाह दे रहा। जस्सी की सेहत कुछ दिन तो चंगी नहीं, ये तो अपना चंगा माड़ा कुछ दिन तो नहीं देखा जाता। जे इनू अपने चंगे माड़े का ना पता होंदा तां इह तेरे कोलों भज के साडे कोलों मदद क्यों मंगदी? ये साडा परिवारक मामला है, मैं तेनू सारियां गल्लां नहीं समझा सकदा, तू की लैणा दस। मैं दस्सा तां सी फोन ते कि तू जसलीन की जायदाद हड़प्पण लई जो जो जुल्म इहदे ते कीते ने उह इहदे सामने कबूल कर लै, ते मुड़के दी जिंदगी दखल अंदाजी बंद कर दे। ओ मैनू तेरा दिमाग हल्या लगता है, जिहड़ियां तू उटपटांग जिहा गल्लां करन नहीं हटदा, ओ मेरे कोल फालतू टाइम नहीं हैगा तेरियां उटपटांग सुणन दा। हट परे, इक तां मैनू इह समझ नहीं आउंदी तेरे वर्गे लोकां ते हीरो बनण दा भूत क्यों सवार रहिंदा, भावें चक्कर च जान क्यों नहीं चली जावे। पहलां वी दस्सिया तैनू लालच धेले दा नहीं, हीरोगिरी ओ खून च ही है। ਮੈਨੂੰ ਮਾਰ ਕੇ ਯਾ ਖੂਨ ਖਰਾਬੀ ਤਾਂ ਅੰਤ ਹੋਣਾ ਨਾ ਚਾਚਾ, ਮਾਰ ਗੋਲੀ ਕਰ ਦੇ ਕੰਮ ਖਤਮ। ਸਰੀਨ ਤੂੰ ਨਿਕਲ ਤੋਂ, ਮੈਂ ਦੇਖਾਂ ਨੂੰ ਵੱਡੇ ਬੰਦੀ ਨੂੰ। ਲੱਗਦਾ ਤੂੰ ਇੱਥੇ ਮਰਨ ਹੀ ਆਇਆ, ਪਰ ਮਰਨ ਤੋਂ ਪਹਿਲਾਂ ਦੱਸ ਦੇ ਤੂੰ ਕੌਣ ਹੈ, ਤੇਰਾ ਮਕਸਦ ਕੀ ਹੈ? ਰਿਵਾਲਵਰ ਤੇਰੇ ਹੱਥ 'ਚ ਹੋਣ ਦਾ ਮਤਲਬ ਬਿਲਕੁਲ ਨਹੀਂ ਕਿ ਹੁਣ ਜ਼ਿੰਦਗੀ ਅਤੇ ਮੌਤ ਤੇਰੇ ਹੱਥ 'ਚ ਨੇ, ਬਾਕੀ ਤੇਰੀ ਇੱਛਾ ਜ਼ਰੂਰ ਪੂਰੀ ਕਰ ਦਿੰਦਾ। ਨਾਮ ਹੈ ਵਿਕਰਮ ਸਿੰਘ ਅਤੇ ਮਕਸਦ ਇੱਕੋ, ਜ਼ੁਲਮ ਕਦੇ ਸਹਿਣਾ ਨਹੀਂ ਅਤੇ ਜ਼ੁਲਮ ਕਦੇ ਕਰਨਾ ਨਹੀਂ, ਚੰਗੇ ਕੰਮ ਕਰਦੇ ਕਦੇ ਵੀ ਬੰਦੇ ਮਾੜੇ ਤੋਂ ਡਰਨਾ ਨਹੀਂ। ਇੱਥੇ ਮਾੜਾ ਕੌਣ ਹੈ? ਪੈਸੇ ਪਿੱਛੇ ਭਾਈ ਭਰਜਾਈ ਦਾ ਕਤਲ ਕਰਕੇ ਤੂੰ ਆਪਣੇ ਆਪ ਨੂੰ ਸੰਤ ਮੰਨਦਾ? ਤੈਨੂੰ ਕਿਹਨੇ ਕਿਹਾ ਮੈਂ ਭਾਈ ਭਰਜਾਈ ਦਾ ਕਤਲ ਕੀਤਾ? ਜਸਲੀਨ ਨੇ, ਹੋਰ ਕਿਹਨੇ? ਅੱਛਾ, ਤੂੰ ਉਹਦੀ ਗੱਲ ਨੂੰ ਸੱਚ ਮੰਨ ਲਿਆ? ਸੱਚ ਨਾ ਮੰਨਣ ਦੀ ਕੋਈ ਵਜ੍ਹਾ? ਕਿਉਂਕਿ ਤੂੰ ਮੇਰਾ ਪੱਖ ਤਾਂ ਸੁਣਿਆ ਹੀ ਨਹੀਂ। ਤੇਰੇ ਹੱਥ ਫੜੀ ਰਿਵਾਲਵਰ ਤੇਰਾ ਪੱਖ ਸੁਣਾ ਤਾਂ ਰਹੀ ਹੈ? ਨਹੀਂ, ਸੱਚ ਕੁਛ ਹੋਰ ਹੈ ਤੇ ਤੈਨੂੰ ਸੁਣਨਾ ਜ਼ਰੂਰ ਚਾਹੀਦਾ। ਤੇਰੀ ਗੱਲ ਵੀ ਸੁਣ ਲੈਣਾ, ਪਰ ਇੱਕ ਗੱਲ ਦਾ ਧਿਆਨ ਰੱਖੀ, ਜਸਲੀਨ ਨੂੰ ਨੁਕਸਾਨ ਪਹੁੰਚਾਉਣ ਦੀ ਤੇਰੀ ਸੋਚ ਤੇਰੀ ਜਾਨ ਲੈ ਸਕਦੀ ਹੈ। ਜੋ ਮੇਰੀ ਧੀ ਲਈ ਆਪਣੀ ਜਾਨ ਕੁਰਬਾਨ ਕਰਨ ਦੀ ਗੱਲ ਕਰ ਰਿਹਾ, ਮੈਂ ਉਹਨੂੰ ਕਿਉਂ ਮਾਰੂੰ? ਪਰ ਮੇਰੀ ਪੂਰੀ ਗੱਲ ਸੁਣ ਲਈ, ਜੱਸੀ ਨੋਰਮਲ ਕੁੜੀ ਨਹੀਂ ਹੈਗੀ। ਨੋਰਮਲ ਨਹੀਂ ਤੋਂ ਮਤਲਬ? ਜੱਸੀ ਇੱਕ ਮੁੰਡੇ ਦੇ ਪਿਆਰ ਦੇ ਚੱਕਰ 'ਚ ਪੈ ਕੇ ਇੱਕ ਖਾਸ ਤਰ੍ਹਾਂ ਦੀ ਦਿਮਾਗੀ ਬਿਮਾਰੀ ਦਾ ਸ਼ਿਕਾਰ ਹੋ ਚੁੱਕੀ ਹੈ। ਹੁਣ ਜੋ ਵੀ ਇਹਦੇ ਪਿਆਰ ਦੇ ਰਸਤੇ 'ਚ ਆਉਂਦਾ,
ਇਹ ਉਹਦੀ ਜਾਨ ਲੈਣ ਤੋਂ ਗਰੇਜ਼ ਨਹੀਂ ਕਰਦੀ। ਤੇ ਇਸ ਦਾ ਪਹਿਲਾ ਸ਼ਿਕਾਰ ਇਸ ਦੇ ਆਪਣੇ ਮਾਂ ਬਾਪ ਹੋਏ। ਹਾਂ ਇਹ ਸੱਚ ਹੈ, ਇਹਦੇ ਮਾਂ ਬਾਪ ਨੂੰ ਕਿਸੇ ਹੋਰ ਨੇ ਨਹੀਂ ਬਲਕਿ ਜੱਸੀ ਨੇ ਖੁਦ ਮਾਰਿਆ, ਕਿਉਂਕਿ ਉਹ ਜੱਸੀ ਨੂੰ ਉਸ ਮੁੰਡੇ ਨਾਲ ਮਿਲਣ ਰੋਕਦੇ ਸੀ। ਅੱਧਾ ਪਿੰਡ ਸਣੇ ਸਰਪੰਚ ਗਵਾਹ ਨੇ ਉਸ ਰਾਤ ਪਿੰਡੋਂ ਦੂਰ ਸ਼ਹਿਰ 'ਚ ਇੱਕ ਫੰਕਸ਼ਨ ਸੀ ਅਤੇ ਉਹਨਾਂ ਪਿੰਡ ਦੇ ਬੰਦਿਆਂ ਨਾਲ ਮੈਂ ਵੀ ਉਸ ਫੰਕਸ਼ਨ ਦੇ ਵਿੱਚ ਸਾਰੀ ਰਾਤ ਰਿਹਾ। ਅਤੇ ਜਦੋਂ ਅਸੀਂ ਸਵੇਰੇ ਪਿੰਡ ਪਹੁੰਚੇ ਤਾਂ ਇਹ ਭਾਣਾ ਭਾਪਰ ਚੁੱਕਿਆ ਸੀ। ਘਰ ਦੇ ਨੌਕਰ ਨੇ ਮੈਨੂੰ ਦੱਸਿਆ ਰਾਤ ਜੱਸੀ ਨੇ ਉਹਨਾਂ ਦੇ ਦੁੱਧ ਵਿੱਚ ਗੋਲੀਆਂ ਪਾਈਆਂ ਸੀ ਅਤੇ ਸਵੇਰੇ ਉਹ ਬਿਸਤਰ 'ਤੇ ਉੱਠੇ ਹੀ ਨਹੀਂ। ਅਤੇ ਜਦੋਂ ਅਸੀਂ ਘਰ ਆਏ ਮੇਰੇ ਲਈ ਤਾਂ ਦੂਰੀ ਮਾਰ ਸੀ, ਮੈਨੂੰ ਫੈਸਲਾ ਕਰਨਾ ਔਖਾ ਹੋ ਗਿਆ ਕਿ ਮੈਂ ਆਪਣੇ ਭਾਈ ਭਰਜਾਈ ਦੇ ਕਤਲ ਨੂੰ ਸਜ਼ਾ ਦਵਾਵਾਂ ਜਾਂ ਉਹਨਾਂ ਦੀ ਬਚੀ ਹੋਈ ਆਖਰੀ ਨਿਸ਼ਾਨੀ ਨੂੰ ਬਚਾਵਾਂ। ਆਖਿਰਕਾਰ ਇਹ ਸਾਰੀ ਗੱਲ ਮੈਨੂੰ ਦੱਬਣੀ ਪਈ ਅਤੇ ਜੱਸੀ ਨੂੰ ਮੈਂ ਆਪਦੇ ਕੋਲ ਰੱਖ ਕੇ ਇਸ ਦਾ ਇਲਾਜ ਕਰਾਉਣਾ ਸ਼ੁਰੂ ਕਰ ਦਿੱਤਾ। ਫਿਰ ਡਾਕਟਰ ਨੇ ਮੈਨੂੰ ਇੱਕ ਸਲਾਹ ਦਿੱਤੀ ਕਿ ਇਹਦਾ ਵਿਆਹ ਉਸ ਮੁੰਡੇ ਨਾਲ ਕਰ ਦਿਉ ਜਿਹਨੂੰ ਇਹ ਚਾਹੁੰਦੀ ਹੈ। ਪਰ ਜਦੋਂ ਮੈਂ ਉਸ ਮੁੰਡੇ ਬਾਰੇ ਪਤਾ ਕੀਤਾ ਜੱਸੀ ਨੂੰ ਨਹੀਂ ਬਲਕਿ ਇਹਦੀ ਜਾਇਦਾਦ ਨੂੰ ਚਾਹੁਣ ਵਾਲਾ ਧੋਖੇਬਾਜ਼ ਨਿਕਲਿਆ। ਮੈਂ ਜੱਸੀ ਨੂੰ ਇਹ ਗੱਲ ਬਹੁਤ ਸਮਝਾਈ ਪਰ ਇਹਨੇ ਸਮਝਣ ਦੀ ਜਗ੍ਹਾ ਮੈਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ। ਮੈਨੂੰ ਇਹਦੀ ਬਿਮਾਰੀ ਦਾ ਪਤਾ ਹੋਣ ਕਰਕੇ ਮੈਂ ਹਮੇਸ਼ਾ ਅਲਰਟ ਰਹਿੰਦਾ ਸੀ, ਸੋ ਮੈਂ ਬਚ ਗਿਆ। ਹੁਣ ਵੀ ਇਹਦੇ ਕਹਿਣ 'ਤੇ ਹੀ ਇਸ ਨੂੰ ਹਿੱਲ ਸਟੇਸ਼ਨ 'ਤੇ ਲੈ ਕੇ ਆਇਆ ਸੀ। ਪਰ ਇਹ ਮੌਕਾ ਪਾ ਕੇ ਪਤਾ ਨਹੀਂ ਕਿੱਥੇ ਭੱਜ ਗਈ। ਮੈਂ ਲੋਕਲ ਥਾਣੇ 'ਚ ਵੀ ਇਤਲਾਹ ਦਿੱਤੀ ਸੀ ਇਹਦੀ ਗੁੰਮਸ਼ੁਦਗੀ ਦੀ, ਫਿਰ ਤੇਰਾ ਫੋਨ ਆ ਗਿਆ। ਮੈਂ ਤੇਰੀ ਗੱਲ ਦਾ ਯਕੀਨ ਕਿਉਂ ਕਰਾਂ? ਪਹਿਲੀ ਗੱਲ ਤਾਂ ਜੇ ਮੈਂ ਕਾਤਲ ਹੁੰਦਾ ਮੈਂ ਮੌਕਾ ਨਾ ਛੱਡਦਾ, ਹੁਣ ਤੱਕ ਤੁਹਾਡੇ ਦੋਨਾਂ ਦੀਆਂ ਲਾਸ਼ਾਂ ਉੱਥੇ ਪਈਆਂ ਹੁੰਦੀਆਂ। ਦੂਜਾ ਫੜ ਫੋਨ, ਮੇਰੇ ਪਿੰਡ ਤੋਂ ਸਾਰਾ ਪਤਾ ਕਰ ਲੈ, ਤੈਨੂੰ ਸਾਰੀ ਸੱਚਾਈ ਪਤਾ ਲੱਗ ਜੂਗੀ। ਇਹਦੀ ਦਿਮਾਗੀ ਬਿਮਾਰੀ ਦਾ ਸਰਟੀਫਿਕੇਟ ਵੀ ਦੇਖ ਲੈ ਜਿਹੜਾ ਮੈਨੂੰ ਹਰ ਟਾਈਮ ਨਾਲ ਰੱਖਣਾ ਪੈਂਦਾ। ਪਰ ਤੂੰ ਮੈਨੂੰ ਇਹ ਸਾਰਾ ਕੁਝ ਕਿਉਂ ਦੱਸ ਰਿਹਾ ਜਦਕਿ ਰਿਵਾਲਵਰ ਤੇਰੇ ਕੋਲ ਹੈ? ਤੇਰੇ 'ਚ ਉਮੀਦ ਦੀ ਮੈਨੂੰ ਇੱਕ ਕਰਨ ਦੀ ਕੀ ਹੈ ਮਤਲਬ? ਅੱਜ ਦੇ ਮਤਲਬੀ ਯੁੱਗ ਦੇ ਵਿੱਚ ਕੌਣ ਕਿਸੇ ਲਈ ਆਪਣੀ ਜਾਨ ਦੀ ਖੇਡਦਾ? ਜੱਸੀ ਮੇਰੇ ਭਾਈ ਭਰਜਾਈ ਦੀ ਆਖਰੀ ਨਿਸ਼ਾਨੀ ਹੈ, ਮੈਂ ਉਹਨੂੰ ਕਿਸੇ ਵੀ ਕੀਮਤ 'ਤੇ ਖੋਣਾ ਨਹੀਂ ਚਾਹੁੰਦਾ। ਜਿਸ ਤਰੀਕੇ ਉਹਨੇ ਤੇਰੇ 'ਤੇ ਵਿਸ਼ਵਾਸ ਜਿਤਾਇਆ ਬਸ ਤੂੰ ਹੀ ਉਹ ਇਨਸਾਨ ਹੈ ਜਿਹੜਾ ਹਨੇਰਿਆਂ 'ਚ ਉਹਨੂੰ ਵਾਪਸ ਲਿਆ ਸਕਦਾ, ਇਸ ਲਈ ਹੱਥ ਜੋੜ ਕੇ ਮੈਂ ਤੇਰੀ ਮਿਹਨਤ ਕਰਦਾ। ਪਲੀਜ਼ ਮੇਰੀ ਧੀ ਨੂੰ ਬਚਾ ਲੈ, ਤੈਨੂੰ ਜੋ ਚਾਹੀਦਾ ਉਹ ਮੈਂ ਦੇਣ ਨੂੰ ਤਿਆਰ ਹਾਂ। ਜੇ ਤੂੰ ਝੂਠ ਨਹੀਂ ਬੋਲ ਰਿਹਾ ਤੇ ਤੇਰੇ ਹੰਝੂ ਸੱਚੇ ਨੇ ਤਾਂ ਮੈਂ ਮਦਦ ਕਰਨ ਲਈ ਤਿਆਰ ਹਾਂ। ਮੈਂ ਜ਼ਿੰਦਗੀ ਭਰ ਲਈ ਤੇਰਾ ਕਰਜ਼ਦਾਰ ਰਹੂੰਗਾ ਪੁੱਤਰ। ਮੈਨੂੰ ਸੋਚਣ ਦੇ ਕੀ ਕੀਤਾ ਜਾਵੇ। ਠੀਕ ਹੈ, ਮੈਨੂੰ ਉਹ ਤੋਂ ਸਾਰੀ ਗੱਲ ਪਤਾ ਕਰਨ ਲਈ ਥੋੜ੍ਹਾ ਵਕਤ ਚਾਹੀਦਾ ਹੋਊ, ਪਰ ਉਦੋਂ ਤੱਕ ਉਹਦਾ ਵਿਸ਼ਵਾਸ ਆਪਣੇ ਆਪ 'ਚ ਹੋਰ ਪੱਕਾ ਕਰਨ ਲਈ ਤੈਨੂੰ ਵੀ ਕੰਮ ਕਰਨਾ ਪਊ। ਹਾਂ ਦੱਸ, ਮੈਂ ਕੁਛ ਵੀ ਕਰੂੰਗਾ। ਜਿੰਨਾ ਟਾਈਮ ਮੈਂ ਨਹੀਂ ਕਹਿੰਦਾ ਤੁਸੀਂ ਜਸਲੀਨ ਦੇ ਸਾਹਮਣੇ ਨਹੀਂ ਜਾਣਾ। ਨਹੀਂ ਆਊਂਗਾ, ਬਿਲਕੁਲ ਵੀ ਨਹੀਂ ਆਊਂਗਾ। ਠੀਕ ਹੈ, ਫਿਰ ਤੁਸੀਂ ਜਾਓ, ਜਸਲੀਨ ਨੂੰ ਮੈਂ ਆਪਣੇ ਆਪ ਘਰ ਛੱਡ ਆਊਂਗਾ। ਚੰਗਾ। ਕੌਣ? ਮੈਂ ਹਾਂ ਵਿਕਰਮ, ਦਰਵਾਜ਼ਾ ਖੋਲੋ। ਉਹ ਸ਼ੁਕਰ ਹੈ ਵੀਰੇ ਤੂੰ ਆ ਗਿਆ। ਉਹ ਸ਼ੁਕਰ ਆ ਬਾਈ, ਤੂੰ ਸਹੀ ਸਲਾਮਤ ਆ ਗਿਆ। ਸਾਨੂੰ ਤਾਂ ਸਾਲੇ ਬੁਰੇ ਬੁਰੇ ਖਿਆਲ ਆਈ ਜਾਂਦੇ ਸੀ। ਚਾਚੇ ਕੋਲ ਤਾਂ ਰਿਵਾਲਵਰ ਸੀ, ਫਿਰ ਤੁਸੀਂ ਐਂ ਗਿੱਦੜਾਂ ਦੇ ਡਰਾਬੇ ਨਾਲ ਸ਼ੇਰ ਥੋੜਾ ਡੱਕ ਜਾਂਦੇ ਨੇ। ਫਿਰ ਹੋਇਆ ਕੀ ਉੱਥੇ? ਹੋਣਾ ਕੀ ਸੀ, ਤੂੰ ਆਜ਼ਾਦ ਆ ਕਿਉਂਕਿ ਤੇਰੇ ਚਾਚੇ ਦੀ ਰੂਹ ਮੈਂ ਆਜ਼ਾਦ ਕਰਤੀ। ਮਤਲਬ ਤੂੰ ਉਹਨੂੰ ਮਾਰਤਾ? ਹੋਰ ਮੈਂ ਕੀ ਕਰਦਾ, ਨਹੀਂ ਉਹ ਮੈਨੂੰ ਮਾਰ ਦਿੰਦਾ। ਤੂੰ ਬਿਲਕੁਲ ਠੀਕ ਕੀਤਾ ਬਾਈ, ਜੋ ਅੜੇ ਸੋ ਚੜੇ। ਉਹ ਵੀਰੇ ਕਾਨੂੰਨ ਵੀ ਕੁਛ ਆਇਆ ਆ, ਹੁਣ ਪੁਲਿਸ ਤੈਨੂੰ ਤਾਂ ਫੜੂਗੀ ਨਾਲ ਅਸੀਂ ਵੀ ਫੜੇ ਜਾਵਾਂਗੇ। ਕਿਉਂ ਡਰਦਾ ਸੇਠ ਜੀ, ਉੱਠਾਂ ਵਾਲਿਆਂ ਨਾਲ ਜਾਰੀਆਂ ਲਾ ਕੇ ਦਰਵਾਜ਼ੇ ਨੀਵੇਂ ਨਹੀਂ ਰੱਖੀਦੇ।
ਜੇ ਸਾਡੇ ਨਾਲ ਰਹੇਗਾ ਆਹ ਕੁਛ ਤਾਂ ਹੁੰਦਾ ਹੀ ਰਹਿਣਾ। ਉਹ ਵੀਰੇ ਉਹ ਗੱਲ ਨਹੀਂ। ਅਰੇ ਯਾਰ ਤੁਹਾਨੂੰ ਦੇਖਿਆ ਤਾਂ ਨਹੀਂ ਕਿਸੇ ਨੇ ਉੱਥੇ ਸੁੰਨਮਸਾਂ ਚ ਕਿਹੜਾ ਦੇਖਦਾ? ਮੈਨੂੰ ਤਾਂ ਲੱਗਦਾ ਉਸ ਜਗ੍ਹਾ ਬੰਦੇ ਦੇ ਪੈਰ ਪੈ ਨੂੰ ਜ਼ਮਾਨਾ ਬੀਤ ਗਿਆ ਹੋਣਾ। ਠੀਕ ਆ, ਮੈਨੂੰ ਨਹੀਂ ਲੱਗਦਾ ਉੱਥੇ ਕੋਈ ਜਾਂਦਾ ਹੋਊਗਾ। ਮੈਂ ਤੁਹਾਡਾ ਇਹ ਅਹਿਸਾਨ ਕਿਵੇਂ ਉਤਾਰੂੰਗੀ? ਘਰ ਲਿਜਾ ਕੇ ਕੱਪ ਚਾਹ ਪਿਲਾ ਦੀ, ਉਤਰ ਗਿਆ ਅਹਿਸਾਨ। ਆਪਾਂ ਨੂੰ ਹੁਣ ਛੇਤੀ ਤੋਂ ਛੇਤੀ ਇੱਥੋਂ ਨਿਕਲਣਾ ਚਾਹੀਦਾ ਤਾਂ ਕਿ ਕਿਸੇ ਦੀ ਨਿਗਾਹ 'ਚ ਨਾ ਚੜ੍ਹ ਜਾਈਏ। ਹਾਂ ਹਾਂ ਬਾਈ ਚਲੋ, ਛੇਤੀ ਮੇਰਾ ਵੀਰ ਬਣ ਕੇ ਮੈਨੂੰ ਘਰੇ ਪਹੁੰਚਾ ਦਿਓ, ਮੈਨੂੰ ਬਹੁਤ ਡਰ ਲੱਗ ਰਿਹਾ। ਪਹੁੰਚਾ ਦਿੰਦੇ, ਤੈਨੂੰ ਵੀ ਘਰ ਪਹੁੰਚਾ ਦਿੰਦੇ ਹਾਂ, ਪਰ ਲੇਡੀਜ਼ ਫਸਟ ਵਾਲਾ ਰੂਲ ਨਹੀਂ ਭੁੱਲਣਾ। ਮਤਲਬ ਪਹਿਲਾਂ ਆਪਾਂ ਜਸਲੀਨ ਨੂੰ ਇਹਦੇ ਘਰ ਛੱਡਾਂਗੇ, ਫਿਰ ਆਪਾਂ ਆਪਣੇ ਘਰ ਜਾਵਾਂਗੇ। ਹਾਂ ਹਾਂ ਠੀਕ ਆ, ਪਰ ਇੱਥੋਂ ਚਲੋ ਜਲਦੀ। ਚਲੋ ਜਲਦੀ ਚੇਂਜ ਕਰੋ ਜਿਹਨੇ ਕਰਨਾ, ਨਿਕਲੀਏ ਫਿਰ। ਠੀਕ ਆ, ਗੱਡੀ 'ਚ ਸਮਾਨ ਕੱਢ ਕੇ ਅੰਦਰ ਰੱਖ ਦੇ। ਮੈਨੂੰ ਲੱਗਦਾ ਸਾਨੂੰ ਆਪਾਂ ਆਪਣੇ ਘਰ ਚਲੇ ਜਾਣਾ ਚਾਹੀਦਾ। ਨਹੀਂ ਪਲੀਜ਼, ਇੱਕ ਦਿਨ ਤਾਂ ਮੇਰੇ ਕੋਲ ਰਹੋ, ਨਾਲੇ ਤਾਂ ਮੈਂ ਘਰ 'ਚ ਐਡਜਸਟ ਹੋ ਜਾਊਂਗੀ ਅਤੇ ਬਹਾਨੇ ਨਾਲ ਥੋੜ੍ਹੀ ਥੋੜ੍ਹੀ ਸੇਵਾ ਹੋ ਜਾਊ। ਸੇਵਾ ਦੀ ਕੀ ਗੱਲ ਆ, ਚਾਹ ਪਿਲਾਓ ਅਤੇ ਹੋ ਗਈ ਸੇਵਾ। ਚਾਹ ਵੀ ਪੀ ਲੈਂਦੇ ਹਾਂ, ਬਟ ਪਲੀਜ਼ ਮੇਰੀ ਇੰਨੀ ਕੁ ਗੱਲ ਤਾਂ ਮੰਨੋ ਸ਼ਿੰਦੇ, ਗੱਡੀ 'ਚ ਸਮਾਨ ਕੱਢ ਕੇ ਅੰਦਰ ਰੱਖ ਦੇ। ਚਲੋ ਪਹਿਲਾਂ ਚਾਹ ਪੀਂਦੇ ਹਾਂ, ਫਿਰ ਦੇਖਦੇ ਹਾਂ ਕੀ ਕਰਨਾ। ਠੀਕ ਹੈ, ਫਿਰ ਮੈਂ ਬਣਾਉਣੀ ਹੈ ਚਾਹ। ਹੋਇਆ ਤਾਂ ਜਸਲੀਨ ਨਾਲ ਧੱਕਾ ਹੀ ਆ ਯਾਰ, ਹੈ ਨਾ। ਗਲਤ ਗੱਲ ਆ, ਇੱਦਾਂ ਨਹੀਂ ਚਾਹੀਦਾ ਸੀ। ਸਾਰਾ ਕੁਛ ਕਰਿਆ ਪਿਆ ਸੀ ਯਾਰ। ਓਕੇ, ਥੈਂਕ ਯੂ। ਜਸਲੀਨ, ਆ ਨਾਲ ਵਾਲਾ ਘਰ ਤੇਰੇ ਚਾਚੇ ਦਾ? ਹਾਂਜੀ। ਦੇਖ ਜਸਲੀਨ, ਜੋ ਕੁਝ ਵੀ ਤੇਰੇ ਨਾਲ ਹੋਇਆ ਉਹ ਹੁਣ ਪਾਸਟ ਹੈ। ਤੂੰ ਉਹਨੂੰ ਭੁੱਲ ਕੇ ਆਪਣੀ ਨਵੀਂ ਜ਼ਿੰਦਗੀ ਸ਼ੁਰੂ ਕਰਨੀ ਹੈ, ਜਿਸ 'ਤੇ ਕਿਸੇ ਹੋਰ ਦਾ ਕੰਟਰੋਲ ਨਹੀਂ। ਤੇਰੀ ਆਜ਼ਾਦ, ਤੇਰੀ ਮਰਜ਼ੀ ਦੀ ਜ਼ਿੰਦਗੀ ਹੋਊਗੀ। ਯੈਸ, ਹੁਣ ਜਿਉਣੀ ਮੈਂ ਆਪਣੀ ਮਰਜ਼ੀ ਦੀ ਜ਼ਿੰਦਗੀ, ਅਤੇ ਮੈਂ ਤੁਹਾਡਾ ਸ਼ੁਕਰੀਆ ਅਦਾ ਕਿਵੇਂ ਕਰੂੰਗੀ ਮੈਨੂੰ ਨਵੀਂ ਜ਼ਿੰਦਗੀ ਦੇਣ ਲਈ? ਉਹ ਨਾ, ਇੰਨਾ ਅਹਿਸਾਨਮੰਦ ਹੋਣ ਦੀ ਕੋਈ ਲੋੜ ਨਹੀਂ। ਵੀ ਆਰ ਫਰੈਂਡ ਯਾਰ। ਵੀਰੇ, ਤੁਹਾਡੇ ਮਸਲੇ ਤਾਂ ਹੱਲ ਹੋ ਗਏ, ਹੁਣ ਮੇਰਾ ਵੀ ਕਰ ਦਿਉ। ਉਹ ਤੇਰਾ ਕਿਹੜਾ ਮਸਲਾ ਰਹਿ ਗਿਆ? ਕਹਿੰਦੇ ਭੰਡਾ ਭੰਡਾਰੀ, ਕਿੰਨਾ ਕੁ ਭਾਰ ਇੱਕ ਮੁੱਠੀ ਚੱਕ ਦੂਜੀ ਤਿਆਰ। ਉਹ ਆਹ ਕਿਹੜੀਆਂ ਬੁੜੀਆਂ ਵਾਲੀਆਂ ਬਜ਼ਾਰਤਾਂ ਪਾਈ ਜਾਂਦਾ ਵੀਰੇ। ਕਾਹਨੂੰ, ਇੱਕ ਮੁਸੀਬਤ ਘਟੀ ਨਹੀਂ, ਦੂਜੀ ਸਟਾਰਟ ਹੋ ਗਈ। ਉਹ ਹੁਣ ਕਿਹੜਾ ਡਰ ਸਟਾਰਟ ਹੋ ਗਿਆ ਤੈਨੂੰ? ਜਦੋਂ ਲੋਕਾਂ ਨੂੰ ਮੇਰੀ ਬਹਾਦਰੀ ਦੇ ਕਿੱਸੇ ਪਤਾ ਲੱਗੇ ਨਾ, ਉਹਨਾਂ ਨੇ ਸੈਲਫੀਆਂ ਲੈ ਲਾ, ਮੇਰੀ ਮੱਤ ਮਾਰ ਦੇਣੀ ਆ। ਵੀਰ ਬਣ ਕੇ ਥੋੜਾ ਥੋੜਾ ਕ੍ਰੈਡਿਟ ਸਾਨੂੰ ਵੀ ਦੇ ਦੀ ਤੁਸੀਂ, ਜੇ ਹੋ ਸਕਿਆ। ਇੱਕ ਮਿੰਟ, ਫੋਨ ਆ ਗਿਆ। ਲੈ ਆ ਗਏ ਬ੍ਰੰਟ। ਕਿਹਾ ਸੀਗਾ ਨਾ, ਮੈਨੂੰ ਪਤਾ ਸੀਗਾ ਵੀਰੇ, ਮੈਂ ਪਹਿਲਾਂ ਕਿਹਾ ਸੀ ਤੁਹਾਨੂੰ ਵੀਰੇ, ਇਹ ਕੰਮ ਗਲਤ ਹੈ, ਮੰਨਿਆ ਨਹੀਂ ਮੇਰੀ ਗੱਲ ਯਾਰ, ਮੰਨਿਆ ਨਹੀਂ ਗੱਲ। ਲਓ ਸੈਲਫੀ ਜਰਾ ਇਹਦੀ, ਵੱਡੇ ਬਹਾਦਰ ਦੀ। ਓਏ ਕਰੋ, ਮਾਂ ਦਾ ਫੋਨ ਹੈ, ਐਵੇਂ ਨਾ ਗਸੀ ਪਾ ਲਈ। ਡਰਾਉਣਾ ਬਹੁਤ ਹੈ ਤੂੰ ਬਾਈ। ਮਾਂ ਸਤਿ ਸ਼੍ਰੀ ਅਕਾਲ। ਹਾਂ ਮੈਂ ਇੱਥੇ ਹਾਂ, ਨੇੜੇ ਤੇੜੀ ਹਾਂ। ਆ ਜਾਣਾ ਮਾਂ, ਹਾਂ ਆ ਜਾਣਾ, ਪੱਕਾ ਆ ਜਾਣਾ। ਕੀ ਗੱਲ ਕਰੇ, ਸਭ ਠੀਕ ਤਾਂ ਹੈ? ਹਾਂ ਸਭ ਠੀਕ ਹੈ, ਪਰ ਮੈਂ ਬਿਨਾਂ ਦੱਸੇ ਟੂਰ 'ਤੇ ਨਿਕਲ ਗਿਆ ਸੀ ਨਾ, ਤਾਂ ਮਾਂ ਫਿਕਰ ਕਰ ਰਹੀ ਹੈ, ਅਤੇ ਮੈਨੂੰ ਘਰ ਵੀ ਜਾਣਾ ਹੀ ਪੈਣਾ। ਮੈਨੂੰ ਵੀ ਡਰ ਲੱਗੀ ਜਾਂਦਾ ਯਾਰ, ਮੈਂ ਵੀ ਘਰ ਜਾਣਾ। ਤੁਸੀਂ ਤਾਂ ਸਾਰੇ ਚੱਲੇ, ਮੈਂ ਇਕੱਲੀ। ਮੈਂ ਰੁਕ ਜਾਂਦਾ, ਮੇਰਾ ਪਿੰਡ ਤਾਂ ਕੋਲ ਹੀ ਆ, ਜਦੋਂ ਮਰਜ਼ੀ ਚਲੇ ਜਾਵਾਂ। ਆਹ ਠੀਕ ਹੈ ਯਾਰ, ਜੱਸੀ ਨੂੰ ਲੋੜ ਹੈ ਇੱਕ ਦੋ ਦਿਨ। ਕੋਈ ਨਹੀਂ ਬਾਈ, ਮੈਂ ਹੈਗਾ। ਪਰ ਯਾਰ ਅਸੀਂ ਘਰ ਜਾਵਾਂਗੇ ਕਿਵੇਂ? ਗੱਡੀ ਤਾਂ ਤੇਰੇ ਵਾਲੀ ਸੀ। ਪਿੰਡ ਦੇ ਅੱਡੇ ਤੋਂ ਟੈਕਸੀ ਕਰ ਲੈਂਦੇ ਹਾਂ, ਮੈਂ ਕਰਦਾ ਕੋਈ ਹੱਲ। ਕਰ ਯਾਰ ਕੋਈ ਇੰਤਜ਼ਾਮ, ਤੂੰ ਤਾਂ ਜਾਣੂ ਏਰੀਏ ਦਾ। ਆਪਣਾ ਹੀ ਏਰੀਆ ਬਾਈ, ਮੈਂ ਆਇਆ ਟੈਕਸੀ ਕਰਕੇ। ਜਸਲੀਨ, ਜਦੋਂ ਤੱਕ ਸਨੀ ਟੈਕਸੀ ਲੈ ਕੇ ਆਉਂਦਾ, ਤੂੰ ਮੇਰੇ ਦਿਮਾਗ 'ਚ ਚੱਲ ਰਹੇ ਕੁਛ ਸਵਾਲਾਂ ਨੂੰ ਸ਼ਾਂਤ ਕਰ ਦੇ। ਪੁੱਛੋ, ਕੀ ਪੁੱਛਣਾ ਚਾਹੁੰਦੇ ਹੋ? ਮਾਇੰਡ ਤਾਂ ਨਹੀਂ ਕਰਦੀ?
क्यों ताने दिने हो? मेरे दिल च हुण थोड़ी जगह रब बराबर है, पुछो की पुछना। मैं तेरे मम्मी पापा के कतल वाले दिन ते रात की सारी कहानी सुनना चाहना, पर दसना तां शुरू करी जे कली कली गल सच दस सकदी आ, नहीं तो कोई जबरदस्ती नहीं। जे कंफर्टेबल नहीं तो रहण दे, फिर कदे सही। जे रब मान नहीं लिया तो थोड़े तो कादा पड़ता। मैं एक मुंडे नूं प्यार करती हाँ, उन्हें मैनू अपनी सौंह दित्ती है, तो मैं उहदा नाम तो नहीं दस सकती, पर असीं विआह करवाउणा चाहुंदे हाँ। पर मेरे मम्मी पापा नूं पता नहीं उह क्यों मुंडा पसंद ही नहीं सी, तो इस करके साडा मिलना गिलना भी बंद हो गया। कतल वाली रात मम्मी पापा ने शहर किसी विआह ते जाना सी, ते असीं दोवां ने रात नूं कट्ठे मेरे घर टाइम स्पेंड करन दा प्रोग्राम बना लिया। पर पता नहीं मम्मी पापा नूं कोई शक हो गया सी जां कोई होर कारण होया, उन्होंने फंक्शन ते जाण दा प्लान कैंसल कर दिता। मैं उन्हें कॉल बैक करके दस्या कि रात नूं मिलन वाला प्लान कैंसल करना पैना, पर वो नहीं मन्या। ते मैनू कोई मेडिसन दे गया कि मम्मी पापा दे रात वाले दुध च पा के दे दी। इस मेडिसन नाल उन्हें गूढ़ी नींद आ जाऊ, ते मैं डरती डरती ने वो मेडिसन उन्हें दे दुध च पा दी। सचमुच वो गूढ़ी नींद सौ गए। 11 बजे वो मेरे को घर आ गया। ते सारी रात असी इकट्ठे रहे। सवेरे 5 बजे वो उथों चला गया। सवेरे की चाह बना के मम्मी पापा के कमरे च दे गई, तो उवें पे सी। मेरे आवाज देन ते भी जो उन्होंने कोई हरकत ना की, तो मैं देखा कि उन्होंने सह नहीं सी चल रहे। पहला तो एकदम मेरे होश उठ गए कि रात दी मेडिसिन नाल उन्होंने कुछ होया। पर जो मेरी नज़र उन्होंने गले से पई, उत्थे साफ साफ गला घोटण दे निशान पए सी, ते मैनू उस टाइम समझ आ गई सी कि जिहड़ी गल तो लोग मैनू काफ़ी टाइम तो अलर्ट कर रहे सी उही होया, कि शरीक जायदाद पिछे कुछ भी कर सकते ने। मेरे चाचे ने भी उही गल कर दिती। उन्हां तों इलावा किसी नूं भी उन्हां दी मौत तो फायदा नहीं सी होना। अंकल आंटी की मौत का बहुत अफसोस है, माँ बाप तो बिना जिंदगी कटनी भावें बहुत मुश्किल है, पर मैनू तेरे ते यकीन है तू हर मुसीबत का हल कर लेंगी, बाकी जे लोड़ पई तो याद कर ली। हुण मैं थानू किदां भुल सकदी आ? हाँ सच, होण वाले हसबैंड का नाम भावें ना दस, पर ब्याह ते जरूर बुला ली। ए भी कोई कहण वाली गल है, सब तो पहला थानू ही बुलाऊंगी ते मिलवाऊंगी भी। की गल, टैक्सी वाले नाल लड़ाई होगी जिहड़ा इन्हां तप्पिया होना? उम्मीद दे उल्ट नतीजे तां मैं कई बार भुगते ने। ओ पर साली तेरे तो यह जी उम्मीद, सच दसा बिल्कुल नहीं सी। इनू की होया यार, समझ नहीं आया कुछ। सलीम तू गल समझ रही है? हुण नहीं, पहला गल समझ रही सी। थोड़ा जिहा टाइम दे मैं समझाउणा तैनूं। समझण समझाउण नूं रह की है? की तू मैनूं इह नहीं कहा सी कि तू इसनूं मारता?
समझता मैनू भी कुछ नहीं आ रहा पर तू इना समझ ले कि मैं तेरा वेल विशर तेरा अपना बहुत पहला किसी किताब च पढ़िया कि धोखा देने लई पहला कोई थोड़ा अपना होने का दावा करो ते मैं तेन रब समझ लिया तेरे नालों तो चाचा ही चंगा जो है शरेआम तो है चाचा एक मेहरबानी करी मर नाले की आखिरी इच्छा समझ के मैं अपने मम्मी पापा के कमरे च जाके मरना चाहनी हूँ लाइफ च पहली बार होया कि बंदा पहचानने च एडी वड्डी गलती होगी ते जिंदगी दा आखिरी शिकवा भी शायद यही रहू कि किसी मासूम ने मेरे तो जान बचाउण दी आस रखी ते मैं उन्हूं खतरे च पाता वो चोर चोरी तो जाए पर हेरा फेरी तो ना जाए वो तेरा सारा पर्दाफाश हो गया वो ता गलती मेरी सी जेड़ा तेरियां सारियां गल्लां दे यकीन करके तेरे ते बहुत वड्डा भरोसा कर बैठा वो जिन्ना तुम अपनी धी दी राखी करनी सी ओदी बांगडोर उन्हां नूं फड़ा बैठा ये तो शुक्र है मेरे परमात्मा का जिन्हें मैं चैन नहीं आता हूँ जो मैं पिंड आया पिंड आके अपने भाई के घर वाल निगाह रखनी शुरू कर दी और जो मैं थोड़ा सारे देखा मेरे तो पैरों थलों मिट्टी निकल गई फिर मैं शक न पक्का करने वास्ते थोड़ा होर इंतजार किया मैं जल्दी समझ आ गई मैं तो एक ग्रोह को अपने भाई का घर लुटन वास्ते छड़ता एड्डी वड्डी गलती होगी चलो गलतियां तो इंसानों से होंदिया ने और सिधारियां भी इंसानों पैदा ने मैं जब थोड़े सारे खून बेड़ा लगना पै गया मैं एक मिनट नहीं लाऊंगा राम नाल तू जो करना कर ली पर मैनू पहले एक गल क्लीयर कर दे कि हुण तू जसलीन नहीं मारना चाहता सानू मारना चाहना मैनू लगता तेन कोई बहुत वड्डी गलतफहमी होगी समझ नहीं कुछ आ रहा दसेंगा कुछ होया की है दिमाग ते इना लोड़ पाया मैं दस देना सारी कहानी हुण जदों तुसीं परलोक जाना ही आ तां इस लोक दे सस्पेंस कानू नाल तोरने ने ओए ना कोई हीरोगिरी नहीं करनी नहीं तां सारे सवाल नाल ही चले जाणगे तेरी रूह दे फिर इत्थे भटकदा फिरेंगा जवाबां दी तलाश च साला मैनू तंग करेगा ओए इन्ना हैरान होण दी लोड़ नहीं जसलीन दा लवर कोई होर नहीं मैं ही हां ओए उस रात उन्हूं मिलन कोई होर नहीं मैं ही आया सी वो समझी जांदी आ कि मैं सारी रात उहदे नाल ही रहा पर वो विचों पंज मिनट लई बाथरूम च फ्रैश होण गई वाला टाइम तां भुल ही गई जदों मैं जाके दूजे कमरे च मेरे वालों भेजी मेडिसिन नाल लगभग बेहोश होए पए उहदे मां-बाप जिहड़े शायद मेरे बारे पता करके मेरे इरादे समझ चुके सी ते साडा मिलना जुलना बंद करके जसलीन दे हिस्से आउंदी जायदाद नूं अपने कब्जे च करन दे मेरे प्लान दे राह विच सब तों वड्डा रोड़ा बणी बैठे सी ते सारी जायदाद ते कुंडली मार के बैठे सी उहनां दी रूह नूं भी मैं ही आजाद कीता चाचे प्रति जसलीन दे दिमाग च शक दे बीज भी मैं ही बीजे सी ताकि माँ बाप की मौत तो बाद जसलीन कितने चाचे वल दी ना हो जाती ओ चाचा तू साला बड़ा ढीठ निकलिया भाई भरजाई की मौत तो बाद सारी जायदाद ते कुंडली मार के तू बैठ गया वो तैनू तो मैं दूजे तरीके नाल भी निपटाउण की कोशिश की पर साला तू फेर मार के उदन मैनू डराता फिर मेरी हिम्मत नहीं पई पर तेरा हल तो कोई करना ही सी ना फिर मैं बनाया मास्टर प्लान ताके सप भी मर जे ते साला डंडा भी ना टूटे
ਇਸ ਕੰਮ ਲਈ ਮੈਨੂੰ ਲੋੜ ਸੀ ਇੱਕ ਹਨੂਮਾਨ ਟੈਪ ਬੰਦੇ ਦੀ ਜਿਹੜਾ ਦੂਜਿਆਂ ਦੇ ਦਰਦ ਨੂੰ ਆਪਣਾ ਸਮਝ ਕੇ ਲੜੇ। ਫਿਰ ਮੈਨੂੰ ਯਾਦ ਆਇਆ ਮੇਰੇ ਕਾਲਜ ਟਾਈਮ ਦਾ ਹੀਰੋ, ਉਹ ਮੇਰਾ ਪਲੈਨ ਤਾਂ ਉਸ ਦਿਨ ਕਾਮਯਾਬ ਹੋ ਜਾਣਾ ਸੀ ਜੇ ਕਿਤੇ ਤੁਹਾਡੇ ਦੋਨਾਂ 'ਚੋਂ ਇੱਕ ਜਣਾ ਮਾਰਿਆ ਜਾਂਦਾ, ਜੇ ਚਾਚਾ ਮਰ ਜਾਂਦਾ ਫਿਰ ਤਾਂ ਗੱਲ ਹੀ ਖਤਮ ਸੀ, ਜੇ ਚਾਚਾ ਤੈਨੂੰ ਮਾਰ ਦਿੰਦਾ ਫਿਰ ਮੈਂ ਚਾਚੇ ਨੂੰ ਤੇਰੇ ਕਤਲ ਦੇ ਇਲਜ਼ਾਮ 'ਚ ਸਾਰੀ ਉਮਰ ਜੇਲ੍ਹ 'ਚ ਸਾੜ ਕੇ ਮਾਰ ਦੇਣਾ ਸੀ। ਖੈਰ ਮੈਨੂੰ ਲੱਗਦਾ ਤੁਹਾਡੇ ਦੋਨਾਂ ਦੀ ਮੁਕਤੀ ਹੁਣ ਮੇਰੇ ਹੱਥੋਂ ਹੀ ਲਿਖੀ ਆ। ਉਹ ਦੰਦ ਕਿਉਂ ਕੱਢਦਾ, ਤੈਨੂੰ ਕਿਹੜੀ ਗੱਲ ਦੀ ਖੁਸ਼ੀ ਹੋ ਗਈ? ਉਹ ਮੈਂ ਤਾਂ ਖੁਸ਼ ਹਾਂ ਕਿ ਜੋ ਮੈਂ ਚਾਚੇ ਅਤੇ ਜਸਲੀਨ ਬਾਰੇ ਸੋਚਿਆ ਸੀ ਉਹਦੇ ਮਾਮਲੇ 'ਚ ਮੈਂ ਗਲਤ ਨਹੀਂ ਨਿਕਲਿਆ, ਪਰ ਇਸ ਗੱਲ 'ਤੇ ਹੈਰਾਨ ਵੀ ਹਾਂ ਕਿ ਬੁੱਕਲ ਦੇ ਸੱਪ ਨੂੰ ਨਹੀਂ ਪਹਿਚਾਣ। ਯਕੀਨ ਮੰਨੀ, ਮੇਰੇ ਦਿਮਾਗ ਦਾ ਇੱਕ ਹਿੱਸਾ ਤਾਂ ਮੈਨੂੰ ਕਹੀ ਗਿਆ ਕਿ ਕੁਛ ਨਾ ਕੁਛ ਤਾਂ ਗਲਤ ਹੈ, ਕਿਵੇਂ ਕਾਲਜ ਟਾਈਮ ਦਾ ਇੱਕ ਕੰਜੂਸ ਜਿਹਾ ਬੰਦਾ ਇੰਨੇ ਖੁੱਲ੍ਹੇ ਖਰਚੇ ਕਰ ਰਿਹਾ, ਕਿਵੇਂ ਇੱਕ ਮਤਲਬੀ ਬੰਦਾ ਅਣਜਾਣ ਲੋਕਾਂ ਦੀ ਮਦਦ ਦੀਆਂ ਗੱਲਾਂ ਕਰ ਰਿਹਾ, ਪਰ ਇਹ ਨਹੀਂ ਦਿਮਾਗ 'ਚ ਆਇਆ ਕਿ ਇੱਕ ਡਰਪੋਕ ਜਿਹਾ ਮੁੰਡਾ ਐਡਾ ਵੱਡਾ ਪਲੈਨਰ ਹੋ ਸਕਦਾ। ਨਾਲੇ ਇੰਨਾ ਗਿਰ ਚੁੱਕਿਆ ਪੈਸੇ ਦੇ ਲਾਲਚ 'ਚ ਕਿ ਇੱਕ ਇਨੋਸੈਂਟ ਕੁੜੀ ਦੇ ਜਜ਼ਬਾਤਾਂ ਨਾਲ ਖੇਡ ਰਿਹਾ, ਨਿਰਦੋਸ਼ ਲੋਕਾਂ ਦੀ ਜਾਨ ਦੀ ਕੋਈ ਪਰਵਾਹ ਨਹੀਂ ਕਰ ਰਿਹਾ। ਲਾਣਤ ਆ ਤੇਰੇ ਦੇ, ਮੈਂ ਤੈਨੂੰ ਹਜੇ ਵੀ ਕਹਿਣਾ ਆਪਣੇ ਕਦਮ ਪਿੱਛੇ ਕਰਨਾ ਹੈ, ਆਪਣੇ ਆਪ ਨੂੰ ਸਰੈਂਡਰ ਕਰ ਦੇ, ਸ਼ਾਇਦ ਤੇਰੀ ਰੂਹ ਨੂੰ ਮੁਕਤੀ ਮਿਲ ਜੇ। ਮੌਤ ਸਾਹਮਣੇ ਦੇਖ ਕੇ ਤੇਰੀ ਸਾਰੀ ਹੀਰੋਗਰੀ ਨਿਕਲ ਗਈ, ਜਿਹੜੇ ਗਿਆਨ ਧਿਆਨ ਦੀਆਂ ਗੱਲਾਂ ਕਰੀ ਜਾਣਾ। ਮੌਤ ਕਿਹਦੇ ਸਿਰ ਤੇ ਮੰਡਰਾ ਰਹੀ ਹੈ, ਇਹ ਤਾਂ ਟਾਈਮ ਦੱਸੋ। ਉਹ ਘਟੀਆ ਬੰਦਿਆ, ਇੰਨਾ ਗਿਰ ਗਿਆ ਪੈਸੇ ਪਿੱਛੇ, ਉਹ ਨਿਰਦੋਸ਼ ਲੋਕਾਂ ਦੀਆਂ ਲਾਸ਼ਾਂ ਤੇ ਬਹਿ ਕੇ ਪੈਸੇ ਨੂੰ ਕੀ ਕਰੇਗਾ। ਓਏ ਚਾਚਾ, ਤੂੰ ਇਸ ਗੱਲ ਦੀ ਪਰਵਾਹ ਨਾ ਕਰ, ਉਹ ਪੈਸਾ ਜੇਬ 'ਚ ਹੋਣਾ ਚਾਹੀਦਾ, ਉਹ ਸਾਰੇ ਦੋਸ਼ ਮਾਫ਼ ਹੋ ਜਾਂਦੇ ਆ, ਫਿਰ ਜ਼ਿੰਦਗੀ 'ਚ ਸਵਾਦ ਹੀ ਸਵਾਦ। ਪਰ ਤੂੰ ਮੈਨੂੰ ਕਦੋਂ ਮਾਰੇਗਾ? ਓਏ ਤੁਹਾਡੀ ਮਾੜੀ ਕਿਸਮਤ, ਸਾਰਾ ਭੇਜੋ ਤੁਹਾਡੇ ਸਾਹਮਣੇ ਖੁੱਲ੍ਹ ਗਿਆ, ਉਹ ਮਰਨਾ ਤਾਂ ਉਹਨੂੰ ਵੀ ਪੈਣਾ ਜਿਹੜਾ ਮੰਜੇ ਉਲੇ ਲੁਕਿਆ ਬੈਠਾ। ਜੇ ਤੁਹਾਨੂੰ ਜਿਉਂਦੇ ਛੱਡਤਾ ਫਿਰ ਮੈਂ ਮਰਨਾ। ਆਖਰੀ ਸਵਾਲ, ਜਸਲੀਨ ਨੇ ਇਹਦੇ 'ਚ ਤੇਰਾ ਸਾਥ ਦਿੱਤਾ? ਉਹ ਕੀ ਗੱਲ, ਉਹ ਅਗਲੀ ਨੇ ਚਾਚੇ ਤੋਂ ਆਪਦੇ ਮਾਂ ਬਾਪ ਦੀ ਮੌਤ ਦਾ ਬਦਲਾ ਨਹੀਂ ਲੈਣਾ ਸੀ? ਕਿਉਂ ਆਸ਼ੂ? ਇਹਨੂੰ ਹੁਣ ਉੱਚਾ ਸੁਣਨ ਲੱਗ ਗਿਆ, ਨੇੜੇ ਆ ਕੇ ਕਹਿਣਾ ਪਊ ਜੋ ਕਹਿਣਾ ਇਹਨੂੰ। ਢੁੱਲੇ ਫੇਰਿਆਂ ਦਾ ਕੁਛ ਨਹੀਂ ਵਿਗੜਿਆ ਧੀਏ, ਤੂੰ ਹੁਣ ਵੀ ਘਰ ਆ ਗਈ, ਧੰਨਵਾਦ ਹੈ ਰੱਬ ਦਾ। ਉਹ ਬਣਾ ਲਿਆ ਮਾਸਟਰ ਪਲੈਨ, ਖੁਸ਼ ਹੈ ਹੁਣ, ਬੋਲਦਾ ਨਹੀਂ। ਹੌਂਸਲਾ ਰੱਖ, ਐਵੇਂ ਨਾ ਡਰੀ ਦਰਖਤਾ, ਹਰ ਧਾਰਦਾਰ ਚੀਜ਼ ਕੁਹਾੜਾ ਨਹੀਂ ਹੁੰਦਾ, ਵਹਿਮ ਨਾਲ ਵੀ ਰਿਸ਼ਤੇ ਖਰਾਬ ਹੁੰਦੇ ਨੇ, ਉਂਝ ਹਰ ਸ਼ਰੀਕ ਮਾੜਾ ਨਹੀਂ ਹੁੰਦਾ। ਲੱਖ ਪਲੈਨ ਬਣਾ ਲੈ ਸੱਜਣਾ, ਪਰ ਕਿਸਮਤ ਤੋਂ ਜਿੱਤ ਨਹੀਂ ਸਕਦਾ, ਜੋ ਮੱਥੇ ਲਿਖਿਆ ਪੜ ਸਕੇ ਐਡਾ ਵੀ ਕੋਈ ਪਾੜਾ ਨਹੀਂ ਹੁੰਦਾ।